हेलो स्टूडेंट्स, वेलकम हियर ऑन माय चैनल जानकारी हित। माय सेल्फ हित अभिलाषी शर्मा। गल करांगे इकोनॉमिक्स का बड़ा इंपॉर्टेंट टॉपिक, दैट इज रिगार्डिंग बैंकिंग। तो बैंकिंग दे विच साडा जिहड़ा बेसिक टॉपिक रहेगा डिस्कस करन दा, दैट इज रिगार्डिंग कमर्शियल बैंक्स। लेट्स मूव अहेड विद मी टू डिस्कस दिस कॉन्सेप्ट इन टूडेज लेक्चर। यस स्टूडेंट्स, किसी भी देश की इकोनॉमिक डिवेलपमेंट के लिए दो चीज़ों का होना बड़ा जरूरी है। वन इज़ द कैपिटल फॉर्मेशन, सेकंड वन इज़ द क्रेडिट अवेलेबिलिटी। पूंजी निर्माण किन्ना कु होंदा है देश के विच, जिन्ना ज़्यादा पूंजी निर्माण देश की उन्नी आर्थिक तरक्की। तो देश के विच क्रेडिट या साख की सुविधा किन्नी कु उपलब्ध है। इकोनॉमी नूं बूस्ट करने के लिए पैसा चाहिए, तो पैसा लोन के रूप चाहिए, क्रैडिट रूप चाहिए। क्रैडिट किन्ना कु उपलब्ध है इकोनॉमी के लिए, यह देश की इकोनॉमिक डिवेलपमेंट की बैकबोन होंगे ने दो कॉन्सैप्ट। तो तुहानूं मैं एक गल होर दसा कि दोनों के विच, चाहे कैपिटल फॉर्मेशन है जिन्हों असी पूंजी निर्माण कह रहे हैं, या क्रैडिट का होना है इकोनॉमी के विच साख सुविधावां दा होना, यह दोनों के विच बैंकिंग का बड़ा इंपॉर्टेंट रोल है। सानू एक गल पता है कि जनरली असी देखते हैं कि जिहड़े बैंक्स ने वह दो तरह के ने किसी भी देश के विच। वन इज़ द सेंट्रल बैंक, सैकेंड वन इज़ द कमर्शियल बैंक्स। सेंट्रल बैंक देश की सारी दी सारी, देश की जो बैंकिंग व्यवस्था है, मनी सप्लाई व्यवस्था है, वह सारे नूं देखदा है, वह सिस्टम किवें चलना है, मनी की सप्लाई किवें होनी है, नवे नोट छापने हैं तो किन्ने उन्हां दी प्रिंटिंग होनी है, यह सेंट्रल बैंक देखदा, जिवें साडे देश दे विच RBI है। पर साडा अज दा जिहड़ा टॉपिक है वह अज कमर्शियल बैंक है, जो बैंकिंग का मेजर पार्ट है, जो सेंट्रल बैंक के सारे ऑब्जेक्टिव नूं पूरा करन दे विच उदी हेल्प करता है। तो देश की सरकार दियां आर्थिक गतिविधियां का जो प्रैक्टिकल रूप है उन्होंने फील्ड दे विच लागू करन दे विच कमर्शियल बैंक महत्वपूर्ण भूमिका निभाते हैं। कमर्शियल बैंक की ने, दोज फाइनैशियल इंस्टीट्यूशन विच अक्सैप्ट आ डिपोजिट्स फ्रॉम इट्स कस्टमर एंड आलसो एडवांस लोन टू दैम आर नॉन एज कमर्शियल बैंक्स। असी उन्होंने कमर्शियल बैंक कहने जो लोगों तो डिपोजिट या पैसा जमा करवाते हैं अपने को, उन्होंने अपने कस्टमरस नू पब्लिक नू देश के लोगों नू ते लोन भी एडवांस के रूप के देंदे ने। ये दोनों बेसिक कामों के लिए जिहड़े कमर्शियल बैंक ने एग्जिस्टेंस के आए। साडे देश दे विच बहुत सारे कमर्शियल बैंक ने, दिमाग के बच्चों के छारे कमर्शियल बैंक ही ने, शायद दुकाना ने नो, जस्ट लाइक साडे देश दे SBI है, स्टेट बैंक ऑफ इंडिया, एक्सिस बैंक है, PNB है, पंजाब नैशनल बैंक, इस तो इलावा HDFC है, डिफरेंट बैंक्स आर देयर, ये सारे के सारे कमर्शियल बैंक्स ने। कमर्शियल बैंक के बारे एक गल होर तुहानूं मैं दसां, कमर्शियल बैंक जिसनूं पंजाबी दे विच व्यापारक बैंक कहिंदे ने, मतलब ही व्यापार करना है। तुहानूं सारिआं नूं पता है कि व्यापार मतलब बिजनेस का मकसद हुंदा है टू मैक्सीमाइज़ द प्रॉफिट, वध तों वध लाभ कमाना। फिर सोचण च आउंदा है कि कमर्शियल बैंक लाभ कमाते किवें ने, क्योंकि बहुत सारिया यूटिलिटी सर्विसिज देंदे ने, उस इन्हां दी कमीशन वगैरह हो सकती है, लेकिन यह इन्हां दी कमाई का मेन साधन नहीं। इन्हां दी मेन कमाई का साधन की होंदा है, अपने कस्टमर्स तो जो ये पैसा लैंदे ने तो उसते जो ब्याज देंदे ने जमा होने तो बाद, उहदे मुकाबले जो ये लोगों को लोन देंदे ने, बिजनेस इंस्टीट्यूशन को लोन देंदे ने, उसते लिया जाने वाला ब्याज की दर कितने ज़्यादा होंदी है। ब्याज लोन दे उत्ते जड़ा है लंदे ज़्यादा ने, ते डिपॉजिट दे उत्ते ब्याज घट दंदे ने, उस गैप नू ही इना दे प्रॉफिट दा मेन आधार मन्या जांदा है। एक गल ध्यान रखे, एक कमर्शियल बैंक नू असी डिफाइन करदे होए शब्दां च बनाने की कोशिश करिए, की कह सकते हैं असी, कमर्शियल बैंक्स आर दोज बैंक्स विच कलेक्ट्स मनी फ्रॉम दोज पीपल हु हैव इट विद दैम एज देयर सेविंग आउट ऑफ देयर इनकम after whatever they can expend and lend it them to those persons who required the money to fulfill their needs. ਇਹਦਾ ਮਤਲਬ ਕੀ ਬਣਿਆ? ਕਮਰਸ਼ੀਅਲ ਬੈਂਕਸ ਲੋਕਾਂ ਨੂੰ ਜੋ ਇਨਕਮ ਹੋਈ ਉਸ ਤੋਂ ਖਰਚ ਕਰਨ ਤੋਂ ਬਾਅਦ ਉਹਨਾਂ ਦੀ ਜੋ ਸੇਵਿੰਗ ਹੈ ਉਹਨਾਂ ਨੂੰ ਆਪਣੇ ਕੋਲ ਡਿਪੋਜ਼ਿਟ ਕਰਨ ਦਾ ਕੰਮ ਕਰਦੇ ਨੇ, ਅਤੇ ਜਿਹਨਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਦੇਣ ਦਾ ਕੰਮ ਕਰਦੇ ਨੇ, ਪੈਸੇ ਦੀ ਜ਼ਰੂਰਤ ਹੈ ਜਿਹਨਾਂ ਨੂੰ, ਇਹ ਸਾਰਾ ਬੇਸਿਕ ਕੰਮ ਨੇ ਕਮਰਸ਼ੀਅਲ ਬੈਂਕਸ ਦੇ, ਜਿਸ ਦੇ ਰਿਗਾਰਡਿੰਗ ਅਸੀਂ ਕਮਰਸ਼ੀਅਲ ਬੈਂਕ ਨੂੰ ਸ਼ਬਦਾਂ 'ਚ ਬੰਨ ਕੇ ਦੇਖ ਸਕਦੇ ਹਾਂ। ਜੇਕਰ ਜੇ ਅਸੀਂ ਕੰਮਾਂ ਦੀ ਗੱਲ ਕਰਦੇ ਹਾਂ, ਜਿੱਥੇ ਜਦੋਂ ਮੈਂ ਕਿਹਾ ਬੇਸਿਕ ਕੰਮ ਨੇ, ਤਾਂ ਸਾਨੂੰ ਫੰਕਸ਼ਨਸ ਆਫ ਕਮਰਸ਼ੀਅਲ ਬੈਂਕ ਨੂੰ ਡਿਟੇਲ 'ਚ ਜਾਣਨਾ ਪਏਗਾ।
ਆਵਾਜ਼ ਇਸ ਟੌਪਿਕ ਦੇ ਬਾਰੇ ਗੱਲ ਕਰਦੇ ਹਾਂ ਵਟ ਆਰ ਦਾ ਫੰਕਸ਼ਨਸ ਆਫ ਕਮਰਸ਼ੀਅਲ ਬੈਂਕ ਕਮਰਸ਼ੀਅਲ ਬੈਂਕ ਦੇ ਫੰਕਸ਼ਨਸ ਨੂੰ ਤਿੰਨ ਹਿੱਸਿਆਂ 'ਚ ਵੰਡ ਕੇ ਦੇਖਿਆ ਜਾਂਦਾ ਜਿਸ ਦੇ ਵਿੱਚੋਂ ਸਭ ਤੋਂ ਪਹਿਲਾ ਹਿੱਸਾ ਹੈ ਦੈਟ ਇਜ਼ ਪ੍ਰਾਇਮਰੀ ਫੰਕਸ਼ਨਸ ਮੁੱਢਲੇ ਕੰਮ ਕਿਸੇ ਵੀ ਕਨਸੈਪਟ ਦੇ ਮੁੱਢਲੇ ਕੰਮ ਜਾਂ ਪ੍ਰਾਇਮਰੀ ਫੰਕਸ਼ਨਸ ਉਹ ਹੁੰਦੇ ਨੇ ਜਿਸ ਦੇ ਕਰਕੇ ਉਹ ਹੋਣ ਦੇ ਵਿੱਚ ਆਏ ਜਿਸ ਕਾਰਨ ਉਹਨਾਂ ਦੀ ਐਗਜ਼ਿਸਟੈਂਸ ਹੈ ਕਿਸੇ ਵੀ ਕਨਸੈਪਟ ਦੇ ਬਾਰੇ ਕਹਿ ਸਕਦੇ ਆਪਾਂ ਪ੍ਰਾਇਮਰੀ ਫੰਕਸ਼ਨ ਉਹ ਹੁੰਦੇ ਨੇ ਸਿਮੀਲਰਲੀ ਰਿਗਾਰਡਿੰਗ ਕਮਰਸ਼ੀਅਲ ਬੈਂਕ ਵੀ ਕੈਨ ਸੇ ਦੈਟ ਪ੍ਰਾਇਮਰੀ ਫੰਕਸ਼ਨਸ ਆਫ ਅ ਕਮਰਸ਼ੀਅਲ ਬੈਂਕ ਆਰ ਦੋਜ਼ ਫੰਕਸ਼ਨਸ ਫੋਰ ਵਿੱਚ ਦੇ ਕੇਮ ਇਨ ਟੂ ਐਗਜ਼ਿਸਟੈਂਸ ਜਿਸ ਕਰਕੇ ਉਹ ਹੋਣ ਦੇ ਵਿੱਚ ਆਏ ਨੇ ਬੇਸਿਕਲੀ ਜਿਹੜੇ ਕਮਰਸ਼ੀਅਲ ਬੈਂਕ ਦੇ ਫੰਕਸ਼ਨ ਨੇ ਪ੍ਰਾਇਮਰੀ ਫੰਕਸ਼ਨ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਫੰਕਸ਼ਨ ਹੈ ਕਮਰਸ਼ੀਅਲ ਬੈਂਕ ਦਾ ਟੂ ਐਕਸੈਪਟ ਡਿਪੋਜ਼ਿਟਸ ਲੋਕਾਂ ਕੋਲ ਇਨਕਮ ਹੋਈ ਉਸ 'ਚ ਉਹਨਾਂ ਨੇ ਖਰਚ ਕਰ ਲਿਆ ਖਰਚ ਕਰਨ ਤੋਂ ਬਾਅਦ ਜਦੋਂ ਉਹਨਾਂ ਕੋਲ ਪੈਸਾ ਬਚਿਆ ਉਸਨੂੰ ਆਪਣੇ ਕੋਲ ਜਮ੍ਹਾਂ ਕਰਵਾਉਣਾ ਇਹ ਕਮਰਸ਼ੀਅਲ ਬੈਂਕਾਂ ਦਾ ਪਹਿਲਾ ਕੰਮ ਹੈ ਜਮ੍ਹਾਂ ਵੀ ਆਮ ਲੋਕਾਂ ਨੂੰ ਅਤੇ ਬਿਜ਼ਨਸਮੈਨ ਨੂੰ ਲੋਕਾਂ ਕੋਲ ਕਿੰਨਾ ਪੈਸਾ ਕਿੰਨੇ ਸਮੇਂ ਲਈ ਉਪਲਬਧ ਹੈ ਇਹਦੇ ਲਈ ਕਮਰਸ਼ੀਅਲ ਬੈਂਕ ਆਪਣੇ ਬੈਂਕਾਂ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਅਕਾਊਂਟ ਖੋਲ੍ਹ ਕੇ ਲੋਕਾਂ ਨੂੰ ਉਤਸ਼ਾਹਿਤ ਕਰਦੇ ਨੇ ਕਿ ਉਹ ਵੱਧ ਤੋਂ ਵੱਧ ਪੈਸਾ ਜਮ੍ਹਾਂ ਕਰਵਾਉਣ ਡਿਫਰੈਂਟ ਟਾਈਪ ਅਕਾਊਂਟ ਕੱਢੇ ਨੇ ਜਿਹੜੇ ਕਮਰਸ਼ੀਅਲ ਬੈਂਕ ਦੇ ਵਿੱਚ ਡਿਪੋਜ਼ਿਟਸ ਨੂੰ ਜਮ੍ਹਾਂ ਕਰਵਾਉਣ ਦੇ ਲਈ ਖੋਲ੍ਹੇ ਜਾਂਦੇ ਨੇ ਸਭ ਤੋਂ ਪਹਿਲਾਂ ਜਿਹਦੇ ਵਿੱਚੋਂ ਹੈ ਕਰੰਟ ਅਕਾਊਂਟ ਔਰ ਕਰੰਟ ਡਿਪੋਜ਼ਿਟ ਅਕਾਊਂਟ ਕਰੰਟ ਅਕਾਊਂਟ ਜਾਂ ਕਰੰਟ ਡਿਪੋਜ਼ਿਟ ਅਕਾਊਂਟ ਇਹ ਬਿਜ਼ਨਸਮੈਨ ਦਾ ਅਕਾਊਂਟ ਹੈ ਜਿਹੜੇ ਵਪਾਰੀ ਦਿਨ ਦੇ ਵਿੱਚ ਕਈ ਹਜ਼ਾਰਾਂ ਟ੍ਰਾਂਜੈਕਸ਼ਨਸ ਵੀ ਕਰਦੇ ਨੇ ਹੰਡਰਡਸ ਟ੍ਰਾਂਜੈਕਸ਼ਨ ਕਰਦੇ ਨੇ ਮਤਲਬ ਛੋਟੇ ਵਪਾਰੀ ਨੇ ਤਾਂ ਸੈਂਕੜੇ ਦੀ ਤਾਦਾਦ ਦੇ ਵਿੱਚ ਲੈਣ ਦੇਣ ਹੋ ਸਕਦੇ ਨੇ ਦਿਨ 'ਚ ਬੈਂਕਾਂ ਦੇ ਥਰੂ ਉਹਨਾਂ ਨੂੰ ਵਾਰ ਵਾਰ ਬੈਂਕਾਂ ਦੇ ਵਿੱਚ ਟ੍ਰਾਂਜੈਕਸ਼ਨ ਕਰਨੀ ਪੈਂਦੀ ਹੈ ਕੋਈ ਲਿਮਿਟ ਨਹੀਂ ਹੁੰਦੀ ਜਿੰਨੀ ਮਰਜ਼ੀ ਵਾਰ ਪੈਸਾ ਜਮ੍ਹਾਂ ਕਰਵਾਉਣ ਜਿੰਨੀ ਮਰਜ਼ੀ ਵਾਰ ਕਢਵਾਉਣ ਬੈਂਕ ਉਹਨਾਂ ਨੂੰ ਇੱਕ ਤਰ੍ਹਾਂ ਦੀ ਫੈਸਿਲਿਟੀ ਦੇ ਰਹੇ ਨੇ ਉਹਨਾਂ ਦੀਆਂ ਬਿਜ਼ਨਸ ਐਕਟੀਵਿਟੀਜ਼ ਨੂੰ ਬੂਸਟ ਕਰਨ ਦੇ ਲਈ ਉਸ ਹਾਲਤ ਦੇ ਵਿੱਚ ਕਰੰਟ ਅਕਾਊਂਟ 'ਚ ਜ਼ਿਆਦਾਤਰ ਬੈਂਕਾਂ ਦੇ ਵੱਲੋਂ ਕਿਸੇ ਟਾਈਪ ਦਾ ਕੋਈ ਇੰਟਰਸਟ ਨਹੀਂ ਮਿਲਦਾ ਜੋ ਕਰੰਟ ਅਕਾਊਂਟ ਦੇ ਵਿੱਚ ਹੁੰਦਾ ਰਾਦਰ ਦੇ ਚਾਰਜ ਸਮ ਚਾਰਜਿਸ ਫਰੋਮ ਇਟਸ ਕਸਟਮਰਸ ਆਪਣੇ ਜੋ ਕਸਟਮਰਸ ਨੇ ਵਪਾਰੀ ਨੇ ਉਹਨਾਂ ਤੋਂ ਕਿਉਂਕਿ ਉਹ ਉਹਨਾਂ ਦੇ ਬਿਹਾਫ 'ਤੇ ਕੰਮ ਕਰਦੇ ਨੇ ਪੈਸੇ ਨੂੰ ਟ੍ਰਾਂਸਫਰ ਕਰਨ ਦਾ ਕੰਮ ਕਰ ਰਹੇ ਨੇ ਤਾਂ ਉਹਨਾਂ ਤੋਂ ਰਾਦਰ ਕੁਛ ਚਾਰਜਿਸ ਲੈਂਦੇ ਨੇ ਇਸ ਟਾਈਪ ਦੇ ਅਕਾਊਂਟ ਨੂੰ ਅਸੀਂ ਕਰੰਟ ਅਕਾਊਂਟ ਕਹਿੰਦੇ ਹਾਂ ਇਸ 'ਤੇ ਕੋਈ ਲਿਮਿਟ ਨਹੀਂ ਹੁੰਦੀ ਤੁਸੀਂ ਕਿੰਨੀ ਵਾਰੀ ਪੈਸਾ ਕਢਵਾ ਸਕਦੇ ਹੋ ਇੱਕ ਦਿਨ 'ਚ ਜਾ ਕੇ ਇੰਨੀ ਵਾਰੀ ਨਹੀਂ ਕਢਵਾ ਸਕਦੇ ਸਿਗਨਵਾਨ ਹੈ ਇਸ ਤੋਂ ਇਲਾਵਾ ਹੈ ਸੇਵਿੰਗ ਅਕਾਊਂਟ ਜਿਹਨੂੰ ਬਚਤ ਖਾਤੇ ਕਹਿੰਦੇ ਨੇ ਕਮਰਸ਼ੀਅਲ ਬੈਂਕਾਂ ਦੇ ਵਿੱਚ ਡਿਪੋਜ਼ਿਟ ਦੇ ਲਈ ਇਹ ਵੀ ਖੋਲ੍ਹੇ ਜਾਂਦੇ ਨੇ ਆਮ ਲੋਕਾਂ ਦੇ ਲਈ ਨੇ ਜਿਨ੍ਹਾਂ ਨੇ ਥੋੜ੍ਹੀ ਥੋੜ੍ਹੀ ਬਚਤ ਕਰਕੇ ਪੈਸੇ ਜਮ੍ਹਾਂ ਕਰਵਾਉਣੇ ਨੇ ਇਸ ਟਾਈਪ ਦੇ ਖਾਤਿਆਂ ਦੇ ਉੱਤੇ ਬੈਂਕ ਜਿਹੜੇ ਨੇ ਕਸਟਮਰ ਨੂੰ ਥੋੜ੍ਹਾ ਵਿਆਜ ਵੀ ਦਿੰਦੇ ਨੇ ਇਸ ਤੋਂ ਇਲਾਵਾ ਹੈ ਟਾਈਮ ਡਿਪੋਜ਼ਿਟ ਔਰ FD ਅਕਾਊਂਟ ਜਿਹਨੂੰ ਫਿਕਸ ਡਿਪੋਜ਼ਿਟ ਕਹਿੰਦੇ ਨੇ ਫਿਕਸ ਡਿਪੋਜ਼ਿਟ ਉਹ ਅਕਾਊਂਟ ਨੇ ਜਿਨ੍ਹਾਂ ਦੇ ਵਿੱਚ ਕਸਟਮਰ ਇੱਕ ਨਿਸ਼ਚਿਤ ਸਮੇਂ ਦੇ ਲਈ ਪੈਸਾ ਜਮ੍ਹਾਂ ਕਰਵਾਉਂਦੇ ਨੇ ਉਸ ਤੋਂ ਪਹਿਲਾਂ ਕਢਵਾ ਨਹੀਂ ਸਕਦੇ ਜੇਕਰ ਕਢਵਾਉਂਦੇ ਨੇ ਤਾਂ ਬੈਂਕ ਪੈਨਲਟੀ ਦੇ ਰੂਪ ਦੇ ਵਿੱਚ ਐਕਸਟਰਾ ਇੰਟਰਸਟ ਚਾਰਜ ਕਰਦਾ ਫਿਕਸ ਡਿਪੋਜ਼ਿਟ ਦੇ ਉੱਤੇ ਸੇਵਿੰਗ ਡਿਪੋਜ਼ਿਟ ਅਕਾਊਂਟ ਦੇ ਨਾਲੋਂ ਧਿਆਨ ਰੱਖੋ ਵਿਆਜ ਦੀ ਦਰ ਵੀ ਬੈਂਕ ਜ਼ਿਆਦਾ ਦਿੰਦਾ ਕਿਉਂਕਿ ਬੈਂਕ ਸ਼ੋਰ ਹੋ ਜਾਂਦਾ ਕਿ ਲੰਬੇ ਸਮੇਂ ਤੱਕ ਪੈਸਾ ਉਸ ਕੋਲ ਰਹਿਣ ਵਾਲਾ ਹੈ ਸਟੂਡੈਂਟ ਇਸ ਤੋਂ ਇਲਾਵਾ ਇੱਕ ਹੈ RD ਅਕਾਊਂਟ ਰੈਕਰਿੰਗ ਡਿਪੋਜ਼ਿਟ ਅਕਾਊਂਟ ਰੈਕਰਿੰਗ ਰੀਅਕਰ ਤੋਂ ਬਣਿਆ ਬਾਰ ਬਾਰ ਹੋਣਾ ਰੈਕਰਿੰਗ ਡਿਪੋਜ਼ਿਟ ਅਕਾਊਂਟ ਉਹ ਅਕਾਊਂਟ ਹੈ ਜਿਸ ਦੇ ਵਿੱਚ ਜੇ ਕੋਈ ਵਿਅਕਤੀ RD ਅਕਾਊਂਟ ਖੁਲਵਾਉਂਦਾ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਉਹਨੂੰ ਹਰ ਨਿਸ਼ਚਿਤ ਸਮੇਂ ਤੋਂ ਬਾਅਦ ਨਿਸ਼ਚਿਤ ਰਕਮ ਜਮ੍ਹਾਂ ਕਰਵਾਉਣੀ ਪੈਂਦੀ ਹੈ ਰੈਕਰਿੰਗ ਡਿਪੋਜ਼ਿਟ ਰੀਅਕਰ ਮੰਨ ਲਓ ਹਰ ਮਹੀਨੇ ਬਾਅਦ ਕਿਸੇ ਨੇ 5000 ਰੁਪਏ ਨਾਲ RD ਅਕਾਊਂਟ ਖੋਲ੍ਹਿਆ ਤਾਂ ਹਰ ਮਹੀਨੇ ਉਹਨੂੰ 5000 ਰੁਪਏ ਜਮ੍ਹਾਂ ਕਰਵਾਉਣੇ ਪੈਣਗੇ ਸਾਲ ਦਾ ਖੋਲ੍ਹਿਆ ਤਾਂ ਸਾਲ ਦੇ ਵਿੱਚ 1000 ਰੁਪਏ ਜਮ੍ਹਾਂ ਕਰਵਾਉਣੇ ਪੈਣਗੇ ਇਸਨੂੰ ਰੈਕਰਿੰਗ ਡਿਪੋਜ਼ਿਟ ਅਕਾਊਂਟ ਕਹਿੰਦੇ ਨੇ ਇਹਦੇ ਵਿੱਚ ਵੀ ਰੇਟ ਆਫ ਇੰਟਰਸਟ ਜ਼ਿਆਦਾ ਹੁੰਦਾ ਇਸ ਤੋਂ ਇਲਾਵਾ ਇੱਕ ਬੜਾ ਪ੍ਰਚਲਿਤ ਹੈ ਛੋਟਾ ਜਿਹਾ ਕਨਸੈਪਟ ਬੱਚਿਆਂ ਨੂੰ ਸੇਵਿੰਗ ਲਈ ਉਤਸ਼ਾਹਿਤ ਕਰਨ ਦੇ ਲਈ ਘਰ ਦੇ ਵਿੱਚ ਲੇਡੀਜ਼ ਨੂੰ ਜਿਹੜੀਆਂ ਨੋਨ ਵਰਕਿੰਗ ਨੇ ਉਹਨਾਂ ਨੂੰ ਛੋਟੀ ਛੋਟੀ ਬੱਚਤ ਦੇ ਵਿੱਚ ਬੱਚਤ ਦੇ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਹੋਮ ਸੇਫ ਸੇਵਿੰਗ ਅਕਾਊਂਟ ਖੋਲ੍ਹੇ ਗਏ ਨੇ ਜਿਹਨੂੰ ਇੱਕ ਤਰ੍ਹਾਂ ਮੈਂ ਕਹਾਂ ਆਮ ਭਾਸ਼ਾ 'ਚ ਗੋਲਕ ਅਕਾਊਂਟ ਭਾਵ ਘਰਾਂ ਦੇ ਵਿੱਚ ਬੈਂਕਾਂ ਦੁਆਰਾ ਛੋਟੇ ਛੋਟੀਆਂ ਸੇਫ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਗੋਲਕ ਪ੍ਰੋਵਾਈਡ ਕੀਤੇ ਜਾਂਦੇ ਨੇ ਘਰ ਦੇ ਵਿੱਚ ਛੋਟੀ ਛੋਟੀ ਬੱਚਤ ਉਸ ਜਮ੍ਹਾਂ ਕਰ ਲਈ ਜਾਂਦੀ ਹੈ ਬੈਂਕ ਦਾ ਏਜੰਟ ਜਾਂ ਬੈਂਕ ਦੇ ਇੰਪਲਾਈਜ਼ ਇੱਕ ਨਿਸ਼ਚਿਤ ਸਮੇਂ ਤੋਂ ਬਾਅਦ ਘਰ ਜਾਂ ਪਰਟੀਕੁਲਰ ਦੁਕਾਨ 'ਤੇ ਜਿੱਥੇ ਵੀ ਤੁਸੀਂ ਰੱਖਿਆ ਹੋਇਆ ਉੱਥੇ ਵਿਜ਼ਿਟ ਕਰਦੇ ਨੇ ਉਸ ਗੋਲਕ ਨੂੰ ਖੋਲ੍ਹਦੇ ਨੇ ਉਹਦੇ ਪੈਸੇ ਕੱਢ ਕੇ ਉਸ ਕਸਟਮਰ ਦੇ ਬੈਂਕ ਅਕਾਊਂਟ 'ਚ ਜਮ੍ਹਾਂ ਕਰ ਦਿੰਦੇ ਨੇ ਇਹ ਨੇ ਸਾਰੇ ਡਿਪੋਜ਼ਿਟ ਅਕਾਊਂਟ ਜਿਹੜਾ ਕਿ ਬੈਂਕ ਦਾ ਮੇਨ ਕੰਮ ਹੈ ਟੂ ਐਕਸੈਪਟ ਡਿਪੋਜ਼ਿਟਸ ਸੈਕਿੰਡ ਜੋ ਪ੍ਰਾਇਮਰੀ ਫੰਕਸ਼ਨ ਹੈ ਬੈਂਕ ਦਾ ਦੈਟ ਇਜ਼ ਟੂ ਐਡਵਾਂਸ ਲੋਨ ਕਸਟਮਰ ਤੋਂ ਜੇਕਰ ਪੈਸਾ ਜਮ੍ਹਾਂ ਕਰਵਾਇਆ ਜਾਂਦਾ ਤਾਂ ਬੈਂਕ ਲੋਨ ਵੀ ਦਿੰਦੇ ਨੇ ਉਧਾਰ ਦਿੰਦੇ ਉਧਾਰ ਦੇ ਲਈ ਵੀ ਕਈ ਤਰ੍ਹਾਂ ਦੀਆਂ ਸਾਡੇ ਕੋਲ ਸਿਸਟਮ ਨੇ ਬੈਂਕਾਂ ਦੇ ਵਿੱਚ ਜੋ ਬੈਂਕ ਕਮਰਸ਼ੀਅਲ ਬੈਂਕ ਪ੍ਰੋਵਾਈਡ ਕਰ ਰਹੇ ਨੇ ਕੈਸ਼ ਕ੍ਰੈਡਿਟ ਲੋਕਾਂ ਨੂੰ ਕੈਸ਼ ਦੇ ਰੂਪ ਦੇ ਵਿੱਚ ਪੈਸਾ ਉਪਲਬਧ ਕਰਵਾਇਆ ਜਾਂਦਾ
लोन ਦੇ ਰੂਪ ਦੇ ਵਿੱਚ ਨੂੰ ਅਸੀਂ ਕਹਿ ਸਕਦੇ ਹਾਂ ਓਵਰਡਰਾਫਟ ਫੈਸਿਲਿਟੀ ਹੈ ਇੱਕ ਇਸੇ ਤਰ੍ਹਾਂ ਓਵਰਡਰਾਫਟ ਕੀ ਹੁੰਦਾ ਹੈ ਅਸੀਂ ਆਮ ਵਿਅਕਤੀ ਬੈਂਕ ਤੋਂ ਨਹੀਂ ਪੈਸਾ ਕਢਵਾ ਸਕਦੇ ਹਾਂ ਜਿੰਨਾ ਸਾਡੇ ਅਕਾਊਂਟਸ ਜਮੇ ਲੇਕਿਨ ਜਿਹੜੇ ਬਿਜ਼ਨਸਮੈਨ ਨੇ ਕਿਉਂਕਿ ਇਹਨਾਂ ਦੀ ਨੰਬਰ ਆਫ ਟ੍ਰਾਂਜੈਕਸ਼ਨ ਜ਼ਿਆਦਾ ਹੁੰਦੀਆਂ ਨੇ ਪਤਾ ਵੀ ਨਹੀਂ ਲੱਗਦਾ ਕਿੰਨਾ ਕੁ ਪੈਸਾ ਜਮੇ ਕਿੰਨਾ ਨਹੀਂ ਬੈਂਕ ਇਹਨਾਂ ਨੂੰ ਬਿਜ਼ਨਸ ਦੀ ਗੁੱਡਵਿਲ ਨੂੰ ਦੇਖਦੇ ਹੋਏ ਬਿਜ਼ਨਸ ਦੀ ਆਰਥਿਕ ਹਾਲਤ ਕੀ ਹੈ ਓਵਰ ਲਿਮਿਟ ਦੀ ਇੱਕ ਫੈਸਿਲਿਟੀ ਦੇ ਦਿੰਦਾ ਹੈ ਭਾਵ ਜਿੰਨੇ ਪੈਸੇ ਉਹਦੇ ਜਮ੍ਹਾਂ ਨੇ ਉਸ ਤੋਂ ਵੀ ਜ਼ਿਆਦਾ ਪੈਸਾ ਕਢਵਾ ਸਕਦੇ ਨੇ ਬਦਲੇ 'ਚ ਇੰਟਰਸਟ ਲੈਂਦਾ ਹੈ ਇਹਨੂੰ ਅਸੀਂ ਓਵਰਡਰਾਫਟ ਕਹਿੰਦੇ ਹਾਂ ਇਹਦਾ ਮਤਲਬ ਇਹ ਵੀ ਇੱਕ ਤਰ੍ਹਾਂ ਦੀ ਲੋਨ ਫੈਸਿਲਿਟੀਜ਼ ਹੀ ਹੋ ਗਈ ਜੇ ਇਹ ਬਿਜ਼ਨਸਮੈਨ ਨੂੰ ਉਪਲਬਧ ਕਰਵਾਈ ਜਾਂਦੀ ਹੈ ਓਵਰਡਰਾਫਟ ਦੀ ਫੈਸਿਲਿਟੀ ਇਸ ਤੋਂ ਇਲਾਵਾ ਇੱਕ ਹੈ ਔਨ ਡਿਮਾਂਡ ਲੋਨ ਜਿਸ ਕਸਟਮਰ ਨੂੰ ਜਿਸ ਟਾਈਪ ਦੇ ਕੰਮਾਂ ਦੇ ਲਈ ਕਿਸੇ ਪ੍ਰੋਜੈਕਟ ਦੇ ਲਈ ਲੋਨ ਦੀ ਜ਼ਰੂਰਤ ਹੈ ਜਦੋਂ ਉਸਦੀ ਡਿਮਾਂਡ ਪੈਦਾ ਹੁੰਦੀ ਹੈ ਉਦੋਂ ਨੂੰ ਲੋਨ ਪ੍ਰੋਵਾਈਡ ਕਰ ਲਿੱਤਾ ਜਾਂਦਾ ਹੈ ਸ਼ਾਰਟ ਟਰਮ ਐਂਡ ਲੌਂਗ ਟਰਮ ਲੋਨ ਇਹ ਵੀ ਇਹ ਲੋਨ ਨੇ ਜਿਹੜੇ ਕਮਰਸ਼ੀਅਲ ਬੈਂਕਸ ਦੁਆਰਾ ਆਪਣੇ ਕਸਟਮਰ ਨੂੰ ਪ੍ਰੋਵਾਈਡ ਕੀਤੇ ਜਾਂਦੇ ਥੋੜ੍ਹੇ ਸਮੇਂ ਦੇ ਅਤੇ ਲੰਬੇ ਸਮੇਂ ਦੇ ਲਈ ਜਿਹੜੇ ਸਾਲ ਲਈ 6 ਮਹੀਨਾ ਲਈ ਲੋਨ ਨੇ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਕਸਟਮਰਸ ਨੂੰ ਪ੍ਰੋਵਾਈਡ ਕਰਾਏ ਜਾਂਦੇ ਨੇ ਉਹਨਾਂ ਨੂੰ ਅਸੀਂ ਸ਼ਾਰਟ ਟਰਮ ਲੋਨ ਕਹਿੰਦੇ ਹਾਂ ਜੇ ਕੋਈ ਲੋਨ ਦੀ ਜਿਹੜੀ ਵਾਪਸ ਕਰਨ ਦਾ ਪੀਰੀਅਡ 5 ਸਾਲ ਜਾਂ 10 ਸਾਲ ਜਾਂ 20 ਸਾਲ ਹੈ ਤਾਂ ਉਹ ਲੌਂਗ ਟਰਮ ਲੋਨਸ ਨੇ ਇਸ ਤੋਂ ਇਲਾਵਾ ਇੱਕ ਬੜਾ ਇੰਪੋਰਟੈਂਟ ਹੈ ਡਿਸਕਾਊਂਟਿੰਗ ਆਫ ਬਿਲਸ ਆਫ ਐਕਸਚੇਂਜ ਇਹ ਕੀ ਹੁੰਦਾ ਕਮਰਸ ਵਾਲੇ ਸਟੂਡੈਂਟਸ ਜਾਣਦੇ ਨੇ ਬਿਲ ਆਫ ਐਕਸਚੇਂਜ ਜਿਸ ਵਿਅਕਤੀ ਨੇ ਕਿਸੇ ਨੂੰ ਉਧਾਰ ਸੇਲ ਕੀਤੀ ਹੈ ਤਾਂ ਉਹ ਇੱਕ ਬਿੱਲ ਲਿਖਦਾ ਇੱਕ ਡਾਕੂਮੈਂਟ ਹੈ ਜਿਸ 'ਤੇ ਜਿਸਨੇ ਪੈਸੇ ਦੇਣੇ ਨੇ ਆਪਣੀ ਸਹਿਮਤੀ ਦੇ ਦਿੰਦਾ ਕਿ ਮੈਂ 6 ਮਹੀਨੇ ਬਾਅਦ ਜਾਂ ਸਾਲ ਬਾਅਦ ਪੈਸੇ ਵਾਪਸ ਕਰੂੰਗਾ ਪਰ ਜਿਸ ਨੂੰ ਪੈਸੇ ਚਾਹੀਦੇ ਨੇ ਉਹਨੂੰ ਜਲਦੀ ਚਾਹੀਦੇ ਸੀ ਜਿਹਨੇ ਪੈਸੇ ਲੈਣੇ ਨੇ ਉਹ ਬੈਂਕ ਕੋਲ ਜਾਂਦਾ ਆਪਣੇ ਬਿੱਲ ਨੂੰ ਡਿਸਕਾਊਂਟ ਕਰਵਾ ਲੈਂਦਾ ਅਤੇ ਜਿਸ ਕਸਟਮਰ ਨੇ ਪੈਸੇ ਲੈਣੇ ਨੇ ਉਹ ਸਿੱਧਾ ਬੈਂਕ ਨੂੰ ਪੇ ਕਰਦਾ ਜਿਸਨੇ ਪੈਸੇ ਦੇਣੇ ਨੇ ਉਹ ਬੈਂਕ ਨੂੰ ਪੇ ਕਰ ਦਿੰਦਾ ਹੈ ਇਹਦੇ ਨਾਲ ਜਿਸ ਵਪਾਰੀ ਨੂੰ ਪੈਸਿਆਂ ਦੀ ਜ਼ਰੂਰਤ ਹੈ ਐਡਵਾਂਸ ਦੇ ਵਿੱਚ ਹੀ ਉਹਨੂੰ ਪੈਸੇ ਮਿਲ ਜਾਂਦੇ ਨੇ ਇਹਨੂੰ ਡਿਸਕਾਊਂਟਿੰਗ ਆਫ ਬਿਲਸ ਆਫ ਐਕਸਚੇਂਜ ਕਹਿੰਦੇ ਨੇ ਇਹ ਵੀ ਇੱਕ ਤਰ੍ਹਾਂ ਦੀ ਲੋਨ ਫੈਸਿਲਿਟੀਜ਼ ਹੀ ਹੋਗੀ ਬਦਲੇ ਦੇ ਵਿੱਚ ਬੈਂਕ ਉਹਦੇ ਵਿੱਚੋਂ ਐਜ਼ ਏ ਇੰਟਰਸਟ ਡਿਸਕਾਊਂਟ ਕੱਟ ਲੈਂਦਾ ਹੈ ਘੱਟ ਪੈਸੇ ਦਿੰਦਾ ਹੈ ਬਟ ਜਿਸ ਵਿਅਕਤੀ ਨੂੰ ਪੈਸੇ ਚਾਹੀਦੇ ਨੇ ਉਹ ਜਲਦੀ ਮਿਲ ਜਾਂਦੇ ਨੇ ਇਹ ਹੈ ਟੂ ਐਡਵਾਂਸ ਲੋਨ ਪ੍ਰਾਇਮਰੀ ਫੰਕਸ਼ਨ ਦੇ ਰੂਪ ਦੇ ਵਿੱਚ ਤੀਸਰਾ ਹੈ ਕ੍ਰੈਡਿਟ ਕ੍ਰੀਏਸ਼ਨ ਜੇ ਧਿਆਨ ਨਾਲ ਸੋਚਿਆ ਜਾਵੇ ਜੋ ਐਡਵਾਂਸ ਲੋਨ ਹੈ ਲੋਨ ਦੀ ਸੁਵਿਧਾ ਦੇਣੀ ਉਹ ਕ੍ਰੈਡਿਟ ਕ੍ਰੀਏਸ਼ਨ ਦਾ ਹੀ ਕੰਮ ਕਰਦਾ ਹੈ ਬਟ ਅੱਜ ਦੀ ਮਾਡਰਨ ਏਜ ਦੇ ਵਿੱਚ ਜਿਹੜੇ ਕਮਰਸ਼ੀਅਲ ਬੈਂਕ ਨੇ ਇਹਨਾਂ ਦਾ ਇਹ ਬਹੁਤ ਇੰਪੋਰਟੈਂਟ ਫੰਕਸ਼ਨ ਬਣ ਗਿਆ ਦੈਟ ਇਜ਼ ਕ੍ਰੈਡਿਟ ਕ੍ਰੀਏਸ਼ਨ ਇਨ ਦਾ ਇਕਾਨਮੀ ਅਰਥ ਵਿਵਸਥਾ ਦੇ ਵਿੱਚ ਸਾਖ ਉਪਲਬਧ ਕਰਵਾਉਣਾ ਸਾਖ ਉਪਲਬਧ ਜੇਕਰ ਅਰਥ ਵਿਵਸਥਾ 'ਚ ਹੋਏਗੀ ਤਾਂ ਉਨੀ ਇਨਵੈਸਟਮੈਂਟ ਜ਼ਿਆਦਾ ਵਧੇਗੀ ਉਨੀ ਇਕਾਨਮੀ ਹੋਰ ਬੂਸਟ ਹੋਏਗੀ ਕੈਪੀਟਲ ਫੋਰਮੇਸ਼ਨ ਹੋਏਗੀ ਅੱਜ ਕੱਲ੍ਹ ਬੈਂਕ ਕ੍ਰੈਡਿਟ ਕ੍ਰੀਏਸ਼ਨ ਕਿਵੇਂ ਕਰਵਾਉਂਦੇ ਨੇ ਅੱਜ ਕੱਲ੍ਹ ਕਿਉਂ ਪੁਰਾਣੇ ਸਮੇਂ ਤੋਂ ਵੀ ਮੈਂ ਗੱਲ ਕਰਾਂ ਕਿਵੇਂ ਕਰਵਾਉਂਦੇ ਨੇ ਕ੍ਰੈਡਿਟ ਕ੍ਰੀਏਸ਼ਨ ਬੜਾ ਇੰਪੋਰਟੈਂਟ ਕਨਸੈਪਟ ਹੈ ਮੰਨ ਲਓ ਬੈਂਕ ਨੇ ਕਿਸੇ ਵਿਅਕਤੀ ਨੂੰ 2 ਕਰੋੜ ਰੁਪਇਆ ਲੋਨ ਦਿੱਤਾ ਉਹ ਵਿਅਕਤੀ ਸਾਰਾ ਲੋਨ ਆਪ ਹੀ ਕੰਜ਼ਿਊਮ ਨਹੀਂ ਕਰ ਜਾਏਗਾ ਖਾ ਨਹੀਂ ਲੈਣਾ ਉਹਨੇ ਲੋਨ ਉਹਨੇ ਆਪਣੀ ਕੋਈ ਜ਼ਰੂਰਤ ਪੂਰੀ ਕਰਨੀ ਆਰਡਰਡ ਜਗ੍ਹਾ ਤੋਂ ਮੰਨ ਲਓ ਉਹਨੇ ਇੱਕ ਇੰਡਸਟਰੀ ਲਗਾਉਣੀ ਸੀ ਜਦੋਂ ਇੰਡਸਟਰੀ ਲਗਾਈ ਕਿਤੋਂ ਮਸ਼ੀਨਰੀ ਖਰੀਦੀ ਕਿਤੋਂ ਕੁਛ ਖਰੀਦਿਆ ਉਹ ਪੈਸਾ ਲੋਕਾਂ ਦੇ ਕੋਲ ਚਲਾ ਗਿਆ ਆਰਡਰਡ ਬਿਜ਼ਨਸ ਇੰਸਟੀਟਿਊਸ਼ਨਸ ਕੋਲ ਜਾਂ ਲੋਕਾਂ ਕੋਲ ਚਲਾ ਗਿਆ ਉਹ ਲੋਕ ਵੀ ਬਹੁਤ ਸਾਰਾ ਪੈਸਾ ਉਹਦੇ 'ਚੋਂ ਦੁਬਾਰਾ ਆਪਣੇ ਆਪਣੇ ਬੈਂਕ ਅਕਾਊਂਟ ਜਮ੍ਹਾਂ ਕਰ ਦਿੰਦੇ ਨੇ ਇਹਦਾ ਮਤਲਬ ਇਹ ਮੰਨਿਆ ਜਾਂਦਾ ਕਾਫੀ ਪੈਸਾ ਆਲਮੋਸਟ 70% ਤੋਂ ਵੀ ਜ਼ਿਆਦਾ ਪੈਸਾ ਦੁਬਾਰਾ ਬੈਂਕਾਂ 'ਚ ਆ ਜਾਂਦਾ ਬੈਂਕ ਕੋਲ ਪੈਸਾ ਫਿਰ ਆ ਗਿਆ ਬੈਂਕ ਉਹਦੇ ਵਿੱਚੋਂ ਫਿਰ ਥੋੜ੍ਹਾ ਪੈਸਾ ਰੱਖ ਕੇ ਜਿਹਨੂੰ ਕੈਸ਼ ਰਿਜ਼ਰਵ ਰੇਸ਼ੋ ਕਹਿੰਦੇ ਨੇ ਜਿਹੜਾ ਬੈਂਕ ਲਈ ਰੱਖਣਾ ਜ਼ਰੂਰੀ ਹੁੰਦਾ ਤਾਂ ਕਿ ਜੇ ਕੋਈ ਅਚਾਨਕ ਪੈਸੇ ਲੈਣ ਵਾਲਾ ਉਹਦੇ ਵਾਸਤੇ ਪੈਸੇ ਹੋਣ ਬੈਂਕ ਕੋਲ ਤਾਂ ਬੈਂਕ ਦੁਬਾਰਾ ਫਿਰ ਲੋਨ ਦੇ ਦਿੰਦਾ ਅੱਗੇ ਕਿਸੇ ਹੋਰ ਕਸਟਮਰ ਨੂੰ ਅੱਗੇ ਉਹ ਵੀ ਜਦੋਂ ਆਰਡਰਡ ਜਗ੍ਹਾ ਦੇ ਉੱਤੇ ਉਸ ਲੋਨ ਨੂੰ ਯੂਜ਼ ਕਰਦਾ ਪੈਸੇ ਨੂੰ ਤਾਂ ਉਹਦੇ ਵਿੱਚੋਂ ਕੁਛ ਪੈਸਾ ਬਾਕੀ ਕਸਟਮਰ ਦੇ ਥਰੂ ਉਹਨਾਂ ਦੇ ਬੈਂਕ ਅਕਾਊਂਟ 'ਚ ਹੁੰਦਾ ਹੋਇਆ ਬੈਂਕਾਂ ਕੋਲ ਪਹੁੰਚ ਜਾਂਦਾ ਇਸ ਢੰਗ ਦੇ ਨਾਲ ਮਾਰਕੀਟ ਦੇ ਵਿੱਚ ਕ੍ਰੈਡਿਟ ਕ੍ਰੀਏਸ਼ਨ ਹੁੰਦੀ ਹੈ ਸਾਖ ਦਾ ਨਿਰਮਾਣ ਹੋਣਾ ਇਹ ਵੀ ਇੱਕ ਇੰਪੋਰਟੈਂਟ ਫੰਕਸ਼ਨ ਹੈ ਇਹ ਐਜ਼ ਅ ਪ੍ਰਾਇਮਰੀ ਫੰਕਸ਼ਨ ਆਫ ਕਮਰਸ਼ੀਅਲ ਬੈਂਕਸ ਯੈਸ ਸਟੂਡੈਂਟਸ ਕਮਰਸ਼ੀਅਲ ਬੈਂਕ ਦਾ ਜੋ ਨੈਕਸਟ ਫੰਕਸ਼ਨ ਹੈ ਦੈਟ ਇਜ਼ ਸੈਕੰਡਰੀ ਫੰਕਸ਼ਨ ਸੈਕੰਡਰੀ ਫੰਕਸ਼ਨ ਪ੍ਰਾਇਮਰੀ ਫੰਕਸ਼ਨ ਦੇ ਨਾਲ ਨਾਲ ਕਮਰਸ਼ੀਅਲ ਬੈਂਕ ਹੋਰ ਵੀ ਬੜੇ ਇੰਪੋਰਟੈਂਟ ਫੰਕਸ਼ਨ ਕਰਦੇ ਨੇ ਬਹੁਤ ਸਾਰੇ ਕੰਮ ਕਰਦੇ ਨੇ ਉਹ ਕੰਮ ਕਿਹੜੇ ਕਿਹੜੇ ਨੇ ਉਹਨਾਂ ਨੂੰ ਅਸੀਂ ਸੈਕੰਡਰੀ ਫੰਕਸ਼ਨ ਦੇ ਨਾਮ ਨਾਲ ਜਾਣਦੇ ਹਾਂ ਜਿਨ੍ਹਾਂ ਨੂੰ 2 ਹਿੱਸਿਆਂ 'ਚ ਵੰਡ ਕੇ ਦੇਖਿਆ ਜਾਂਦਾ ਹੈ ਇੱਕ ਤਾਂ ਹੈਗੇ ਜਦੋਂ ਕਮਰਸ਼ੀਅਲ ਬੈਂਕ ਐਜ਼ ਏ ਏਜੰਟ ਕੰਮ ਕਰਦੇ ਨੇ ਏਜੰਸੀ ਦੇ ਰੂਪ ਦੇ ਵਿੱਚ ਕੰਮ ਕਰਦੇ ਨੇ ਇੱਕ ਏਜੰਸੀ ਜਾਂ ਇੰਸਟੀਟਿਊਸ਼ਨ ਦੇ ਰੂਪ 'ਚ ਕੰਮ ਕਰਦੇ ਨੇ ਇਸ ਤੋਂ ਇਲਾਵਾ ਸੈਕੰਡਰੀ ਫੰਕਸ਼ਨ ਦਾ ਜੇਕਰ ਇੱਕ ਪਾਰਟ ਹੋਰ ਮੰਨਿਆ ਜਾਵੇ ਐਜ਼ ਏ ਯੂਟਿਲਿਟੀ ਫੰਕਸ਼ਨ ਜਿੱਥੇ ਕਸਟਮਰ ਨੂੰ ਬਹੁਤ ਸਾਰੀਆਂ ਸੇਵਾਵਾਂ ਪ੍ਰੋਵਾਈਡ ਕਰਦੇ ਨੇ ਕਮਰਸ਼ੀਅਲ ਬੈਂਕ ਦੇ ਜਿਹੜੇ ਸੈਕੰਡਰੀ ਫੰਕਸ਼ਨ ਨੇ ਉਹਦੇ ਵਿੱਚੋਂ ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਹਾਂ ਏਜੰਸੀ ਫੰਕਸ਼ਨਸ ਦੀ ਏਜੰਸੀ ਫੰਕਸ਼ਨਸ ਉਹ ਫੰਕਸ਼ਨ ਨੇ ਜੋ ਕਮਰਸ਼ੀਅਲ ਬੈਂਕ ਐਜ਼ ਏ ਏਜੰਟ ਬਣ ਕੇ ਕੰਮ ਕਰਦੇ ਨੇ ਬਦਲੇ 'ਚ ਉਹਨੂੰ ਆਪਣੇ ਕਮਿਸ਼ਨ ਜਾਂ ਖਰਚੇ ਦੇ ਰੂਪ ਦੇ ਵਿੱਚ ਪੈਸੇ ਮਿਲ ਜਾਂਦੇ ਨੇ ਉਹ ਕਿਹੜੇ ਕਿਹੜੇ ਨੇ ਸਭ ਤੋਂ ਪਹਿਲਾਂ ਹੈ ਪੇਮੈਂਟਸ ਐਂਡ ਰਸੀਟਸ ਕਮਰਸ਼ੀਅਲ ਬੈਂਕ ਆਪਣੇ ਕਸਟਮਰ ਦੇ ਬਿਹਾਫ ਦੇ ਉੱਤੇ ਬਹੁਤ ਸਾਰੀਆਂ ਪੇਮੈਂਟਸ ਕਰਦੇ ਨੇ
ਜੀ ਮੈਂ ਕਮਰਸ਼ੀਅਲ ਬੈਂਕ ਆਪਣੇ ਕਸਟਮਰ ਦੇ ਬਿਹਾਫ ਦੇ ਉੱਤੇ ਟੈਕਸ ਦੀ ਪੇਮੈਂਟ ਕਰ ਦੇਣਾ, ਇੰਸ਼ੋਰੈਂਸ ਦੀ ਜਿਹੜਾ ਪ੍ਰੀਮੀਅਮ ਹੈ, ਕਿਸ਼ਤ ਹੈ ਬੀਮੇ ਦੀ, ਉਹ ਪੇ ਕਰ ਦੇਣਾ। ਇਸ ਤੋਂ ਇਲਾਵਾ ਕਮਰਸ਼ੀਅਲ ਬੈਂਕ ਆਪਣੇ ਕਸਟਮਰ ਦੇ ਬਿਹਾਫ 'ਤੇ ਬਹੁਤ ਸਾਰੇ ਚੈੱਕ, ਡਰਾਫਟ ਜੋ ਉਸਨੂੰ ਪ੍ਰਾਪਤ ਹੁੰਦੇ ਨੇ ਉਹ ਪ੍ਰਾਪਤ ਕਰਕੇ ਉਹਨਾਂ ਦੇ ਅਕਾਊਂਟ 'ਚ ਜਮ੍ਹਾਂ ਕਰਨ ਦਾ ਕੰਮ ਵੀ ਕਰਦੇ ਨੇ। ਪੇਮੈਂਟ ਐਂਡ ਰਸੀਟਸ ਵੈਰੀ ਇੰਪੋਰਟੈਂਟ ਸੈਕੰਡਰੀ ਫੰਕਸ਼ਨ ਆਫ ਕਮਰਸ਼ੀਅਲ ਬੈਂਕ ਐਜ਼ ਏ ਏਜੰਸੀ ਫੰਕਸ਼ਨ। ਸੈਕਿੰਡ ਵਨ, ਪਰਚੇਜ ਐਂਡ ਸੇਲਸ ਆਫ ਸਿਕਿਉਰਿਟੀ। ਕਮਰਸ਼ੀਅਲ ਬੈਂਕ ਆਪਣੇ ਕਸਟਮਰ ਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਬਹੁਤ ਸਾਰੇ ਡਿਵੈਂਚਰਸ, ਬੌਂਡਸ, ਸ਼ੇਅਰਸ ਇਹ ਸਾਰੇ ਖਰੀਦਣ ਦਾ ਕੰਮ ਵੀ ਕਰਦੇ ਨੇ। ਕਮਰਸ ਸਟੂਡੈਂਟਸ ਜਿਹੜੇ ਨੇ ਉਹਨੂੰ ਬੈਟਰ ਜਾਣਦੇ ਨੇ ਸ਼ੇਅਰ, ਡਿਵੈਂਚਰਸ, ਬੌਂਡਸ ਕੀ ਹੁੰਦੇ ਨੇ। ਡਿਟੇਲ ਦੇ ਵਿੱਚ ਕਮਰਸ ਦੇ ਵਿੱਚ ਮੇਜਰ ਟੌਪਿਕ ਹੁੰਦਾ ਇਹ, ਮਤਲਬ ਕਿ ਜਿੱਥੇ ਉਹ ਆਮ ਲੋਕਾਂ ਨੂੰ ਨਿਵੇਸ਼ ਲਈ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਦੇ ਬਿਹਾਫ ਦੇ ਉੱਤੇ ਆਪਣੇ ਕਸਟਮਰ ਦੇ ਲਈ ਸ਼ੇਅਰਸ, ਡਿਵੈਂਚਰਸ ਜਾਂ ਬੌਂਡਸ ਵਗੈਰਾ ਖਰੀਦਣ ਦਾ ਕੰਮ ਵੀ ਕਮਰਸ਼ੀਅਲ ਬੈਂਕ ਕਰਦੇ ਨੇ ਸਟੂਡੈਂਟਸ। ਇਸ ਤੋਂ ਇਲਾਵਾ ਟੂ ਐਕਟ ਐਜ਼ ਏ ਟਰੱਸਟੀ ਐਂਡ ਐਗਜ਼ੀਕਿਊਟਰ। ਟਰੱਸਟੀ ਕੀ ਹੁੰਦਾ ਹੈ? ਮੰਨ ਲਓ ਕਿਸੇ ਵਿਅਕਤੀ ਨੇ ਕੋਈ ਟਰੱਸਟ ਕ੍ਰੀਏਟ ਕੀਤਾ, ਉਹਨੂੰ ਚਲਾਉਣ ਦੇ ਲਈ ਆਪਣੀ ਵਿਲ ਦੇ ਵਿੱਚ, ਜਿਹਨੂੰ ਵਸੀਅਤ ਕਹਿੰਦੇ ਨੇ, ਬੈਂਕ ਨੂੰ ਐਜ਼ ਏ ਐਗਜ਼ੀਕਿਊਟਰ ਅਪੁਆਇੰਟ ਕਰਤਾ, ਉਹਨੂੰ ਚਲਾਉਣ ਵਾਲਾ ਪ੍ਰਬੰਧਕ ਨਿਯੁਕਤ ਕਰਤਾ, ਤਾਂ ਬੈਂਕ ਆਪਣੇ ਕਸਟਮਰ ਦੇ ਬਿਹਾਫ ਦੇ ਉੱਤੇ ਉਸ ਟਰੱਸਟ ਨੂੰ ਚਲਾਉਂਦੇ ਵੀ ਨੇ। ਜਸਟ ਫੋਰ ਇਗਜ਼ਾਮਪਲ, ਇੱਕ ਬੜਾ ਇੰਪੋਰਟੈਂਟ, ਮਹੱਤਵਪੂਰਨ ਵਿਗਿਆਨਿਕ ਸੀ ਜਿਹਨੂੰ ਅਸੀਂ ਜਾਣਦੇ ਹਾਂ, ਬੜਾ ਫੇਮ, ਨੋਬਲ, ਅਲਫਰਡ ਨੋਬਲ। ਉਹਨੇ ਇੱਕ ਟਰੱਸਟ ਬਣਾਇਆ, ਨੋਬਲ ਟਰੱਸਟ, ਉਹਦੇ ਟਰੱਸਟੀ ਸੀ, ਲੇਕਿਨ ਉਹਦਾ ਸਾਰਾ ਪੈਸਾ ਸੀ ਨੋਬਲ ਦਾ, ਅਲਫਰਡ ਨੋਬਲ ਦਾ, ਉਹ ਬੈਂਕ 'ਚ ਜਮ੍ਹਾਂ ਸੀ। ਬੈਂਕ ਐਜ਼ ਏ ਐਗਜ਼ੀਕਿਊਟਰ ਕੰਮ ਕਰਦਾ। ਇਸੇ ਤਰ੍ਹਾਂ ਕੋਈ ਵੀ ਵਿਅਕਤੀ ਆਪਣੀ ਵਸੀਅਤ ਦੇ ਵਿੱਚ ਜੇਕਰ ਬੈਂਕ ਨੂੰ ਆਪਣਾ ਐਗਜ਼ੀਕਿਊਟਰ ਲਗਾ ਦਿੰਦਾ ਟਰੱਸਟ ਬਣਾਉਣ ਤੋਂ ਬਾਅਦ, ਤਾਂ ਟਰੱਸਟ ਨੂੰ ਚਲਾਉਣ ਦਾ ਕੰਮ ਵੀ ਬੈਂਕ ਹੀ ਕਰਦੇ ਨੇ ਐਜ਼ ਏ ਸੈਕੰਡਰੀ ਫੰਕਸ਼ਨ, ਅਤੇ ਬਦਲੇ 'ਚ ਬੈਂਕ ਨੂੰ ਉਸ 'ਚੋਂ ਕੁਝ ਚਾਰਜਿਸ ਜਾਂ ਕਮਿਸ਼ਨ ਦੇ ਰੂਪ ਦੇ ਵਿੱਚ ਪੈਸੇ ਮਿਲਦੇ ਨੇ। ਇਸ ਤੋਂ ਇਲਾਵਾ ਹੈ ਮਨੀ ਟ੍ਰਾਂਸਫਰ। ਬੈਂਕ ਦਾ ਇੱਕ ਬੜਾ ਇੰਪੋਰਟੈਂਟ ਕੰਮ ਹੈ ਇੱਕ ਜਗ੍ਹਾ ਤੋਂ ਦੂਸਰੇ ਜਗ੍ਹਾ ਦੇ ਉੱਤੇ, ਇੱਕ ਅਕਾਊਂਟ ਤੋਂ ਦੂਸਰੇ ਅਕਾਊਂਟ ਦੇ ਵਿੱਚ ਪੈਸੇ ਨੂੰ ਟ੍ਰਾਂਸਫਰ ਕਰਨਾ। ਆਪਣੇ ਕਸਟਮਰਸ ਦੀ ਇਹ ਜ਼ਰੂਰਤ ਵੀ ਪੂਰੀ ਕਰਦੇ ਨੇ। ਵਪਾਰੀਆਂ ਨੇ, ਵਿਅਕਤੀਆਂ ਨੇ ਜੇਕਰ ਪੈਸਾ ਟ੍ਰਾਂਸਫਰ ਕਰਨਾ ਇੱਕ ਬੈਂਕ ਤੋਂ ਦੂਸਰੇ ਬੈਂਕ, ਇੱਕ ਕਸਟਮਰ ਤੋਂ ਦੂਸਰੇ ਕਸਟਮਰ, ਤਾਂ ਬੈਂਕ ਦਾ ਐਜ਼ ਏ ਏਜੰਟ ਇੱਕ ਇਹ ਵੀ ਕੰਮ ਹੁੰਦਾ, ਬਦਲੇ 'ਚ ਉਹਨਾਂ ਨੂੰ ਐਜ਼ ਏ ਏਜੰਸੀ ਜਾਂ ਐਜ਼ ਏ ਏਜੰਟ ਕਮਿਸ਼ਨ ਜਾਂ ਆਪਣਾ ਖਰਚੇ ਦਾ ਜੋ ਪੈਸਾ ਹੈ ਉਹ ਮਿਲਦਾ। ਇਸ ਤੋਂ ਇਲਾਵਾ ਇੱਕ ਸੈਕੰਡਰੀ ਫੰਕਸ਼ਨ ਹੈ ਪਰਚੇਜ਼ ਐਂਡ ਸੇਲ ਆਫ ਫੋਰਨ ਐਕਸਚੇਂਜ। ਜਦੋਂ ਵਿਦੇਸ਼ੀ ਮੁਦਰਾ ਹੈ ਉਹਨੂੰ ਖਰੀਦਣ ਅਤੇ ਵੇਚਣ ਦਾ ਕੰਮ ਵੀ ਜਿਹੜੇ ਕਮਰਸ਼ੀਅਲ ਬੈਂਕ ਕਰਦੇ ਨੇ। ਕਿਸੇ ਨੂੰ ਇੰਡੀਅਨ ਵਿਅਕਤੀ ਹੈ, ਉਹਨੂੰ ਕੈਨੇਡੀਅਨ ਡਾਲਰ ਚਾਹੀਦੇ ਨੇ, ਅਮੈਰੀਕਾ US ਡਾਲਰ ਚਾਹੀਦੇ ਨੇ ਜਾਂ ਆਸਟ੍ਰੇਲੀਅਨ ਡਾਲਰ ਚਾਹੀਦੇ ਨੇ, ਤਾਂ ਕਸਟਮਰ ਨੇ ਬੈਂਕਾਂ ਦੇ ਥਰੂ ਹੀ ਇਹਨੂੰ ਖਰੀਦਣਾ ਹੁੰਦਾ। ਜਾਂ ਜੇ ਕਿਸੇ ਨੇ ਆਪਣੀ ਫੋਰਨ ਕਰੰਸੀ ਵੇਚਣੀ ਹੈ, ਕਿਸੇ ਦੂਸਰੀ ਕਰੰਸੀ 'ਚ ਕਨਵਰਟ ਕਰਨੀ ਹੈ, ਇਹਨੂੰ ਕਰਨ ਦਾ, ਇਸ ਕੰਮ ਨੂੰ ਵੀ ਕਰਨ ਦਾ ਕੰਮ ਵੀ ਕਮਰਸ਼ੀਅਲ ਜਿਹੜੇ ਬੈਂਕ ਨੇ ਉਹ ਕਰਦੇ ਨੇ ਆਪਣੇ ਕਸਟਮਰਸ ਦੇ ਲਈ, ਜਿਸ ਨੂੰ ਵੀ ਪੈਸੇ ਚਾਹੀਦੇ ਨੇ। ਇਸ ਤੋਂ ਇਲਾਵਾ ਐਕਟ ਐਜ਼ ਏ ਰੀਪ੍ਰਜੈਂਟੇਟਿਵ ਆਫ ਕਸਟਮਰਸ। ਕਸਟਮਰ ਦੀ ਨੁਮਾਇੰਦਗੀ ਵੀ ਕਰਦੇ ਨੇ। ਕਸਟਮਰ ਦੀ ਜੇਕਰ ਕਿਸੇ ਜਗ੍ਹਾ ਦੇ ਉੱਤੇ ਬੈਂਕ ਨੂੰ ਐਜ਼ ਏ ਰੀਪ੍ਰਜੈਂਟੇਟਿਵ ਉਹਦੀ ਮੌਜੂਦਗੀ ਕਰਵਾਉਣਾ ਚਾਹੁੰਦਾ, ਤਾਂ ਐਜ਼ ਏ ਰੀਪ੍ਰਜੈਂਟੇਟਿਵ ਬੈਂਕ ਕਸਟਮਰ ਦੇ ਬਿਹਾਫ ਦੇ ਉੱਤੇ ਆਪਣੀ ਭੂਮਿਕਾ ਨਿਭਾਉਂਦੇ ਨੇ। ਇਸ ਤੋਂ ਇਲਾਵਾ ਇਸ਼ੂ ਆਫ ਲੈਟਰ ਆਫ ਕ੍ਰੈਡਿਟ, ਇਹ ਕੰਮ ਵੀ ਐਜ਼ ਏ ਏਜੰਸੀ ਫੰਕਸ਼ਨ ਕਮਰਸ਼ੀਅਲ ਬੈਂਕ ਕਰਦੇ ਨੇ ਸੈਕੰਡਰੀ ਫੰਕਸ਼ਨ ਦੇ ਰੂਪ ਦੇ ਵਿੱਚ। ਲੈਟਰ ਆਫ ਕ੍ਰੈਡਿਟ ਜਿਹੜਾ ਹੈ, ਫੋਰਨ ਜਦੋਂ ਲੋਕਾਂ ਨੇ ਜਾ ਕੇ ਆਪਣਾ ਵਪਾਰ ਕਰਨਾ ਹੁੰਦਾ, ਉੱਥੇ ਉਹਦੇ ਕੋਲ ਕ੍ਰੈਡਿਟ ਫੈਸਿਲਿਟੀਜ਼ ਕਿੰਨੀਆਂ ਕੁ ਨੇ, ਉਹਦੇ ਬਿਜ਼ਨਸ ਦੀ ਹਾਲਤ ਕੀ ਹੈ, ਉਹਦੀ ਜਿਹੜੀ ਫਾਈਨੈਂਸ਼ੀਅਲ ਸਟਰੋਂਗ ਹੋਲਡ ਹੈ ਉਹਨੂੰ ਸ਼ੋਅ ਕਰਨ ਦਾ ਕੰਮ ਕਰਦਾ ਉਹ ਲੈਟਰ ਆਫ ਕ੍ਰੈਡਿਟ। ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਟ੍ਰੇਡਿੰਗ ਦੇ ਵਿੱਚ, ਇੰਟਰਨੈਸ਼ਨਲ ਟ੍ਰੇਡ ਕਰਨ ਦੇ ਵਿੱਚ ਕਸਟਮਰਸ ਨੂੰ ਬੜੀ ਸਹਾਇਤਾ ਮਿਲਦੀ ਹੈ। ਇਹ ਸੀ ਸਾਰੇ ਸੈਕੰਡਰੀ ਫੰਕਸ਼ਨ ਜੋ ਕਮਰਸ਼ੀਅਲ ਬੈਂਕ ਕਰਦੇ ਨੇ ਐਜ਼ ਏ ਏਜੰਸੀ ਫੰਕਸ਼ਨ। ਸੈਕਿੰਡ ਪਾਰਟ ਸੈਕੰਡਰੀ ਫੰਕਸ਼ਨ ਦਾ ਆ ਜਾਂਦਾ ਜਰਨਲ ਯੂਟੀਲਿਟੀ ਸਰਵਿਸਿਜ਼। ਜਿਹੜੇ ਕਮਰਸ਼ੀਅਲ ਬੈਂਕ ਨੇ ਆਪਣੇ ਕਸਟਮਰਸ ਨੂੰ ਆਮ ਜ਼ਰੂਰਤ ਦੀਆਂ ਬਹੁਤ ਸਾਰੀਆਂ ਸੇਵਾਵਾਂ ਵੀ ਉਪਲਬਧ ਕਰਵਾਉਂਦੇ ਨੇ। ਕਿਹੜੀਆਂ ਕਿਹੜੀਆਂ, ਉਹਨਾਂ ਬਾਰੇ ਗੱਲ ਕਰਦੇ ਹਾਂ। ਉਹਨਾਂ ਸੇਵਾਵਾਂ ਦੇ ਵਿੱਚ ਜਿਹੜੀ ਪਹਿਲੀ ਸੇਵਾ ਸੀ, ਸਾਰੇ ਜਾਣਦੇ ਹਾਂ, ਲੋਕਰ ਫੈਸਿਲਿਟੀ। ਕਮਰਸ਼ੀਅਲ ਬੈਂਕ ਆਪਣੇ ਕਸਟਮਰਸ ਨੂੰ ਲੋਕਰ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਨੇ, ਜਿੱਥੇ ਉਹ ਆਪਣੀ ਵੈਲਿਊਏਬਲ ਚੀਜ਼ਾਂ ਨੂੰ ਸੰਭਾਲ ਕੇ ਰੱਖਦੇ ਨੇ ਅਤੇ ਬਦਲੇ 'ਚ ਕਸਟਮਰ ਤੋਂ ਰੈਂਟ ਦੇ ਰੂਪ ਦੇ ਵਿੱਚ ਕੁਝ ਪੈਸੇ ਚਾਰਜ ਕਰਦੇ ਨੇ। ਇਸ ਤੋਂ ਇਲਾਵਾ ਕਲੈਕਸ਼ਨ ਆਫ ਡਾਟਾ, ਜੇਕਰ ਸੈਂਟਰਲ ਬੈਂਕ ਨੂੰ ਕਿਸੇ ਟਾਈਪ ਦਾ ਬੈਂਕਿੰਗ ਸਿਸਟਮ ਨਾਲ ਰਿਲੇਟਿਡ ਡਾਟਾ ਚਾਹੀਦਾ, ਤਾਂ ਉਹਦੀ ਕਲੈਕਸ਼ਨ ਦਾ ਕੰਮ ਜਿਹੜਾ ਹੈ ਉਹ ਵੀ ਕਮਰਸ਼ੀਅਲ ਬੈਂਕ ਹੀ ਕਰਦੇ ਨੇ। ਟੈਕਸ ਕੰਸਲਟੈਂਸੀ, ਇਟਸ ਆਲਸੋ ਵੈਰੀ ਇੰਪੋਰਟੈਂਟ ਪਬਲਿਕ ਯੂਟੀਲਿਟੀ ਸਰਵਿਸਿਸ। ਇਹ ਉਹ ਕੰਮ ਹੈ ਜਿੱਥੇ ਲੋਕਾਂ ਨੂੰ ਟੈਕਸ ਸੰਬੰਧੀ ਰਾਏ ਦੇਣ ਦਾ ਕੰਮ, ਕੰਸਲਟ ਕਰਨ ਦਾ ਕੰਮ ਵੀ ਬਹੁਤ ਸਾਰੇ ਕਮਰਸ਼ੀਅਲ ਬੈਂਕਾਂ ਦੁਆਰਾ ਆਪਣੇ ਕਸਟਮਰਸ ਦੇ ਲਈ
ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਇਸ਼ੂ ਆਫ ਟਰੈਵਲਰ ਚੈੱਕਸ, ਟਰੈਵਲਰ ਚੈੱਕਸ ਕੀ ਹੁੰਦੇ ਨੇ ਜਾਂ ਟਰੈਵਲਿੰਗ ਚੈੱਕਸ ਕੀ ਹੁੰਦੇ ਨੇ, ਕਿਉਂਕਿ ਜੇਕਰ ਕਿਸੇ ਵਿਅਕਤੀ ਨੇ ਲੌਂਗ ਟੂਰ 'ਤੇ ਜਾਣਾ ਕਿਤੇ ਬਾਹਰ ਫੋਰਨ ਕੰਟਰੀਜ਼ ਜਾਂ ਆਪਣੇ ਦੇਸ਼ ਦੇ ਵਿੱਚ, ਤਾਂ ਬਹੁਤ ਸਾਰਾ ਕੈਸ਼ ਨਾਲ ਲੈ ਕੇ ਜਾਣਾ ਇਹ ਸੇਫ ਨਹੀਂ ਮੰਨਿਆ ਜਾਂਦਾ, ਤਾਂ ਕਮਰਸ਼ੀਅਲ ਬੈਂਕ ਉਹਨੂੰ ਇੱਕ ਟਰੈਵਲਿੰਗ ਚੈੱਕ ਜਾਰੀ ਕਰ ਦਿੰਦੇ ਨੇ ਅਤੇ ਉਸ ਚੈੱਕ ਨੂੰ ਯੂਜ਼ ਕਰਦਾ ਹੈ, ਉਹ ਮਨੀ ਨੂੰ ਉੱਥੇ ਯੂਜ਼ ਕਰਦਾ ਚਲਾ ਜਾਂਦਾ ਜਿੱਥੇ ਵੀ ਚਲਾ ਜਾਂਦਾ, ਅਤੇ ਕਸਟਮਰ ਦੇ ਲਈ ਇਹਦੇ ਨਾਲ ਜਿਹੜਾ ਆਪਣਾ ਟਰੈਵਲ ਕਰਨਾ ਬੜਾ ਈਜ਼ੀ ਹੋ ਜਾਂਦਾ ਹੈ। ਜਦੋਂ ਅਸੀਂ ਜਨਰਲ ਯੂਟੀਲਿਟੀ ਸਰਵਿਸਿਜ਼ ਦੀ ਗੱਲ ਕਰਦੇ ਹਾਂ, ਅੱਜ ਤਾਂ ਕਮਰਸ਼ੀਅਲ ਬੈਂਕ, ਕਿਉਂਕਿ ਔਨਲਾਈਨ ਬੈਂਕਿੰਗ ਬਹੁਤ, ਅੱਜ ਕੱਲ੍ਹ ਔਨਲਾਈਨ ਬੈਂਕਿੰਗ ਦਾ ਜ਼ਮਾਨਾ, ਬਹੁਤ ਸਾਰੀਆਂ ਔਨਲਾਈਨ ਸਰਵਿਸਿਜ਼ ਅੱਜ ਕੱਲ੍ਹ ਕਸਟਮਰਸ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਪ੍ਰਾਈਮਰੀ, ਸੈਕੰਡਰੀ ਜਾਂ ਜਨਰਲ ਯੂਟੀਲਿਟੀ ਸਰਵਿਸਿਜ਼ ਦੇ ਰੂਪ ਜਿਹਨੂੰ ਜਾਣ ਸਕਦੇ ਹਾਂ। ਔਨਲਾਈਨ ਬੈਂਕਿੰਗ ਬੇਸਿਕਲੀ ਉਹਦੀਆਂ ਮੇਨ ਸਰਵਿਸਿਜ਼ ਨੇ ਜਿਹੜੀਆਂ, ਡੀਅਰ ਸਟੂਡੈਂਟਸ, ਉਹ ਪ੍ਰਾਈਮਰੀ ਫੰਕਸ਼ਨ ਦੇ ਰੂਪ 'ਚ ਜਾਂ ਸੈਕੰਡਰੀ ਫੰਕਸ਼ਨ ਦੇ ਰੂਪ ਦੇ ਵਿੱਚ ਬੈਂਕ ਕੰਮ ਕਰਦੇ ਨੇ। ਏਟੀਐਮ ਫੈਸਿਲਿਟੀ ਦਿੱਤੀ ਹੋਈ ਹੈ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਫੈਸਿਲਿਟੀਜ਼ ਹੈ ਬੈਂਕਾਂ ਦੁਆਰਾ ਦਿੱਤੀ ਗਈ, ਔਨਲਾਈਨ ਮਨੀ ਟ੍ਰਾਂਸਫਰ ਕਰਨ ਦਾ ਕੰਮ ਹੈ, ਇਹ ਸਾਰੇ ਕੰਮ ਅੱਜ ਈਜ਼ੀ ਗੋਇੰਗ ਹੋ ਗਏ ਜਦੋਂ ਅਸੀਂ ਔਨਲਾਈਨ ਬੈਂਕਿੰਗ ਦੀ ਗੱਲ ਕਰਦੇ ਹਾਂ। ਇਹ ਫੰਕਸ਼ਨ ਵੀ ਬੇਸਿਕਲੀ ਬੈਂਕ ਦੇ ਪ੍ਰਾਈਮਰੀ ਅਤੇ ਸੈਕੰਡਰੀ ਫੰਕਸ਼ਨ ਦਾ ਪਾਰਟ ਨੇ, ਇਹ ਯਾਦ ਰੱਖਿਓ। ਬਹੁਤ ਸਾਰੇ ਸਾਡੇ ਜਿਹੜੇ ਨਵੇਂ ਕੰਟੈਂਟ ਨੇ ਉੱਥੇ ਇਹ ਚੀਜ਼ਾਂ ਅਵੇਲੇਬਲ ਹੈਗੀਆਂ, ਪੁਰਾਣੀਆਂ ਬੁੱਕਸ, ਪੁਰਾਣੇ ਕੰਟੈਂਟਸ ਦੇ ਵਿੱਚ ਇਹਨਾਂ ਬਾਰੇ ਆਮ ਤੌਰ 'ਤੇ ਗੱਲ ਨਹੀਂ ਹੁੰਦੀ। ਇਸ ਤੋਂ ਇਲਾਵਾ ਜਦੋਂ ਫੰਕਸ਼ਨਸ ਦੀ ਗੱਲ ਕਰੀਏ, ਬੜਾ ਇੰਪੋਰਟੈਂਟ ਫੰਕਸ਼ਨ ਜਿਹੜੇ ਹੁੰਦੇ ਨੇ, ਫੰਕਸ਼ਨ ਰਿਲੇਟਡ ਟੂ ਦਾ ਇਕਨੋਮਿਕ ਡਿਵੈਲਪਮੈਂਟ ਆਫ ਕੰਟਰੀ, ਜੋ ਵੀ ਪ੍ਰਾਈਮਰੀ ਜਾਂ ਸੈਕੰਡਰੀ ਫੰਕਸ਼ਨ ਨੇ, ਇਹ ਸਾਰਿਆਂ ਦਾ ਜੇਕਰ ਤੁਸੀਂ ਓਵਰਆਲ ਕੰਕਲੂਜਨ ਕੱਢ ਕੇ ਰੱਖੋ, ਤਾਂ ਮੇਨ ਇੱਕੋ ਹੀ ਕੰਸੈਪਟ ਹੁੰਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੇਸ਼ ਦੀ ਆਰਥਿਕ ਤਰੱਕੀ ਹੋ ਸਕੇ। ਜਦੋਂ ਇਕਨੋਮਿਕ ਡਿਵੈਲਪਮੈਂਟ ਹੋਣੀ ਹੈ, ਉੱਥੇ ਕ੍ਰੈਡਿਟ ਕ੍ਰੀਏਸ਼ਨ ਅਤੇ ਕੈਪੀਟਲ ਫੋਰਮੇਸ਼ਨ ਦੋਨੋਂ ਬੜੀਆਂ ਜ਼ਰੂਰੀ ਨੇ, ਪੂੰਜੀ ਦਾ ਨਿਰਮਾਣ ਹੋਣਾ ਅਤੇ ਸਾਖ ਦੀ ਸੁਵਿਧਾਵਾਂ ਦਾ ਉਪਲਬਧ ਹੋਣਾ, ਤਾਂ ਨੈਚੁਰਲੀ ਫਿਰ ਇਕਨੋਮਿਕ ਡਿਵੈਲਪਮੈਂਟ ਹੋਏਗੀ। ਉਹ ਵੀ ਬਹੁਤ ਸਾਰੇ ਕੰਮ ਡਾਇਰੈਕਟਲੀ ਔਰ ਇਨਡਾਇਰੈਕਟਲੀ ਕਮਰਸ਼ੀਅਲ ਬੈਂਕਸ ਦੁਆਰਾ ਆਪਣੇ ਆਪ ਕੀਤੇ ਜਾ ਰਹੇ ਨੇ। ਸਭ ਤੋਂ ਪਹਿਲਾਂ ਕੈਪੀਟਲ ਫੋਰਮੇਸ਼ਨ, ਮੈਂ ਪਹਿਲਾਂ ਕਹਿ ਚੁੱਕਿਆ, ਪੂੰਜੀ ਨਿਰਮਾਣ ਕਰਨਾ। ਜਦੋਂ ਬੈਂਕ ਲੋਨ ਪ੍ਰੋਵਾਈਡ ਕਰਦੇ ਨੇ, ਤਾਂ ਬਹੁਤ ਸਾਰੇ ਲੋਕ ਉਸ ਪੈਸੇ ਨੂੰ ਇਨਵੈਸਟ ਕਰਦੇ ਨੇ। ਇਨਵੈਸਟਮੈਂਟ ਕਰਨ ਦਾ ਮਤਲਬ ਕੀ ਹੁੰਦਾ ਹੈ? ਇਨਵੈਸਟਮੈਂਟ ਕਿਉਂ ਕਰਦਾ ਕੋਈ ਵਿਅਕਤੀ, ਨਿਵੇਸ਼ ਕਿਉਂ ਕਰਦਾ? ਤਾਂ ਕਿ ਹੋਰ ਪ੍ਰੋਫਿਟ ਕਮਾ ਸਕੇ। ਜਿੰਨਾ ਪੈਸਾ ਇਨਵੈਸਟ ਕੀਤਾ ਜਾਂਦਾ, ਦੈਟ ਵਨ ਇਜ਼ ਨੋਨ ਐਜ਼ ਕੈਪੀਟਲ ਫੋਰਮੇਸ਼ਨ, ਇਸ ਨੂੰ ਹੀ ਅਸੀਂ ਪੂੰਜੀ ਨਿਰਮਾਣ ਕਹਿੰਦੇ ਹਾਂ। ਇਸ ਤੋਂ ਇਲਾਵਾ ਇਨਫਲੂਐਂਸ ਔਨ ਇਕਨੋਮਿਕ ਐਕਟੀਵਿਟੀਜ਼, ਜੋ ਕਮਰਸ਼ੀਅਲ ਬੈਂਕ ਨੇ ਡਾਇਰੈਕਟਲੀ ਦੇਸ਼ ਦੀਆਂ ਆਰਥਿਕ ਗਤੀਵਿਧੀਆਂ ਦੇ ਉੱਤੇ ਇਫੈਕਟ ਪਾਉਂਦੇ ਨੇ। ਜੇਕਰ ਕੈਪੀਟਲ ਫੋਰਮੇਸ਼ਨ ਹੋਏਗੀ, ਦੇਸ਼ ਦੇ ਵਿੱਚ ਕ੍ਰੈਡਿਟ ਫੈਸਿਲਿਟੀਜ਼ ਪ੍ਰੋਵਾਈਡ ਹੋਣਗੀਆਂ, ਤਾਂ ਨੈਚੁਰਲੀ ਸਾਡਾ ਜਿਹੜਾ ਇਕਨੋਮਿਕ ਐਕਟੀਵਿਟੀਜ਼ ਨੇ, ਆਰਥਿਕ ਗਤੀਵਿਧੀਆਂ ਨੇ, ਉਹ ਤੇਜ਼ ਗਤੀ ਨਾਲ ਹੋਣਗੀਆਂ, ਕਿਉਂਕਿ ਮਾਰਕੀਟ 'ਚ ਪੈਸਾ ਆਏਗਾ, ਓਨੀ ਹੀ ਜ਼ਿਆਦਾ ਖਰੀਦ ਵੇਚ ਹੋਏਗੀ, ਓਨੀ ਜ਼ਿਆਦਾ ਦੇਸ਼ ਦੇ ਵਿੱਚ ਆਰਥਿਕ ਗਤੀਵਿਧੀਆਂ ਵਧਣਗੀਆਂ। ਤਾਂ ਜਿਹੜੇ ਕਮਰਸ਼ੀਅਲ ਬੈਂਕਸ ਨੇ, ਉਹ ਸਾਡੀ ਇਕਨੋਮਿਕ ਐਕਟੀਵਿਟੀਜ਼ ਦੇ ਉੱਤੇ ਡਾਇਰੈਕਟਲੀ ਇਫੈਕਟ ਪਾਉਂਦੇ ਨੇ। ਨੈਕਸਟ ਫੰਕਸ਼ਨ ਰਿਲੇਟਡ ਟੂ ਇਕਨੋਮਿਕ ਡਿਵੈਲਪਮੈਂਟ ਇਜ਼ ਦਾ ਡਿਵੈਲਪਮੈਂਟ ਆਫ ਇੰਟੈਗ੍ਰੇਟਡ ਮੋਨੀਟਰੀ ਸਿਸਟਮ। ਦੇਸ਼ ਦੇ ਵਿੱਚ ਇੱਕ ਸੰਯੁਕਤ, ਇੱਕ ਕੰਬਾਈਂਡ ਮੌਦਰਿਕ ਪ੍ਰਣਾਲੀ ਲਾਗੂ ਕਰਨਾ। ਮੋਨੀਟਰੀ ਸਿਸਟਮ ਬਣਾਉਂਦਾ ਕੌਣ ਹੈ? ਤੁਸੀਂ ਸਾਰੇ ਜਾਣਦੇ ਹੋ, ਕਿਸੇ ਵੀ ਦੇਸ਼ ਦਾ ਸੈਂਟਰਲ ਬੈਂਕ, ਜਿਵੇਂ ਸਾਡੇ ਦੇਸ਼ ਦੇ ਵਿੱਚ RBI, ਰਿਜ਼ਰਵ ਬੈਂਕ ਆਫ ਇੰਡੀਆ। ਬਟ ਉਹਨੂੰ ਇੰਟੈਗ੍ਰੇਟਡ ਰੂਪ ਦੇ ਵਿੱਚ ਸੈਂਟਰਲ ਬੈਂਕ ਦੇ ਨਾਲ ਮਿਲ ਕੇ ਲਾਗੂ ਕਰਨ ਦਾ ਕੰਮ ਕਰਦੇ ਨੇ ਕਮਰਸ਼ੀਅਲ ਬੈਂਕਸ। ਮੰਨ ਲਓ ਸੈਂਟਰਲ ਬੈਂਕ ਨੇ, RBI ਨੇ ਨੋਟ ਪ੍ਰਿੰਟ ਕੀਤੇ, ਬਟ ਪਬਲਿਕ ਸਰਕੂਲੇਸ਼ਨ ਦੇ ਵਿੱਚ ਕਿਵੇਂ ਆਉਣਗੇ? ਉਹ ਕੰਮ ਕਰਨਗੇ ਕਮਰਸ਼ੀਅਲ ਬੈਂਕ। ਤਾਂ ਇੰਟੈਗ੍ਰੇਟਡ ਜਿਹੜੀ ਮੋਨੀਟਰੀ ਪੋਲਿਸੀ ਆ, ਉਹਨੂੰ ਅਪਲਾਈ, ਇੱਕ ਸੰਯੁਕਤ ਜਿਹੜੀ ਇਫੈਕਟਿਵ ਮੋਨੀਟਰੀ ਪੋਲਿਸੀ, ਉਹਨੂੰ ਅਪਲਾਈ ਕਰਨ ਦੇ ਵਿੱਚ ਜਿਹੜੇ ਕਮਰਸ਼ੀਅਲ ਬੈਂਕ ਨੇ, ਉਹਨਾਂ ਦੀ ਬੜੀ ਇੰਪੋਰਟੈਂਟ ਭੂਮਿਕਾ ਹੈ। ਇਸ ਤੋਂ ਇਲਾਵਾ ਇਹ ਜਿਹਨੂੰ ਅਸੀਂ ਕਹਿ ਸਕਦੇ ਹਾਂ ਇੰਪਲੀਮੈਂਟੇਸ਼ਨ ਆਫ ਮੋਨੀਟਰੀ ਪੋਲਿਸੀ, ਮੋਨੀਟਰੀ ਪੋਲਿਸੀ ਬਣ ਗਈ, ਉਹਨੂੰ ਲਾਗੂ ਕਰਨਾ ਇਹ ਪਹਿਲੇ ਹੀ ਪਾਰਟ ਦਾ ਹਿੱਸਾ ਹੋ ਸਕਦਾ ਹੈ। ਦੋ ਪੁਆਇੰਟ ਮੈਂ ਬਣਾ ਰੱਖੇ ਨੇ, ਇੱਕ ਤਾਂ ਪੋਲਿਸੀ ਬਣਾਉਣੀ ਸੈਂਟਰਲ ਬੈਂਕ ਨਾਲ ਮਿਲ ਕੇ, ਇੱਕ ਉਹਨੂੰ ਇੰਪਲੀਮੈਂਟ ਕਰਨਾ ਮੌਦਰਿਕ ਨੀਤੀ ਨੂੰ, ਇਹ ਕੰਮ ਵੀ ਬੜਾ ਇੰਪੋਰਟੈਂਟ ਹੈ ਫਰੋਮ ਇਕਨੋਮਿਕ ਡਿਵੈਲਪਮੈਂਟ ਪੁਆਇੰਟ ਆਫ ਵਿਊ, ਜਿਹੜੇ ਕਿ ਕਮਰਸ਼ੀਅਲ ਬੈਂਕ ਕਰਦੇ ਨੇ, ਕਿਉਂਕਿ ਪਬਲਿਕ ਤੱਕ ਪੈਸਾ ਪਹੁੰਚਾਉਣ ਦਾ ਕੰਮ ਕਮਰਸ਼ੀਅਲ ਬੈਂਕਾਂ ਦੁਆਰਾ ਹੀ ਕੀਤਾ ਜਾਂਦਾ ਹੈ। ਹੈਲਪਫੁਲ ਇਨ ਇਨਕਰੀਜ਼ ਇਨ ਐਗਰੀਗੇਟ ਡਿਮਾਂਡ, ਇਟਸ ਆਲਸੋ ਵੈਰੀ ਇੰਪੋਰਟੈਂਟ ਫੰਕਸ਼ਨ। ਐਗਰੀਗੇਟ ਡਿਮਾਂਡ ਕੀ ਹੁੰਦੀ ਹੈ? ਦੇਸ਼ ਦੇ ਵਿੱਚ ਕੁੱਲ ਮੰਗ, ਕੁੱਲ ਮੰਗ ਜਿੰਨੀ ਜ਼ਿਆਦਾ ਵਧੇਗੀ, ਓਨੀ ਦੇਸ਼ ਦੀ ਇਕੋਨਮੀ ਬੂਸਟ ਹੋਏਗੀ। ਮੰਗ ਵਧੇਗੀ ਕਦੋਂ? ਜਦੋਂ ਲੋਕਾਂ ਕੋਲ ਪੈਸਾ ਹੋਏਗਾ। ਪੈਸਾ ਕਿੱਥੋਂ ਆਏਗਾ? ਜੇਕਰ ਬੈਂਕਿੰਗ ਸਿਸਟਮ ਕ੍ਰੈਡਿਟ ਕ੍ਰੀਏਸ਼ਨ ਦੀਆਂ ਫੈਸਿਲਿਟੀਜ਼ ਪੈਦਾ ਕਰਨਗੇ, ਕ੍ਰੈਡਿਟ ਅਵੇਲ ਕਰਵਾਉਣਗੇ ਲੋਕਾਂ ਨੂੰ, ਲੋਕਾਂ ਕੋਲ ਜੇ ਲੋਨ ਦੇ ਰੂਪ 'ਚ ਪੈਸਾ ਉਪਲਬਧ ਹੋਏਗਾ, ਤਾਂ ਲੋਕ ਵਸਤੂਆਂ ਦੀ ਕਿਸੇ ਨਾ ਕਿਸੇ ਦੀ ਡਿਮਾਂਡ ਕਰਨਗੇ, ਇਹਦੇ ਨਾਲ ਐਗਰੀਗੇਟ ਡਿਮਾਂਡ ਵੱਧਦੀ ਹੈ। ਤਾਂ ਇਕਨੋਮਿਕ ਡਿਵੈਲਪਮੈਂਟ ਦੇ ਵਿੱਚ ਐਗਰੀਗੇਟ ਡਿਮਾਂਡ ਜਿਹੜਾ ਵਧਾਉਣ ਦਾ ਕੰਮ ਹੈ, ਇਹ ਬੜਾ ਇੰਪੋਰਟੈਂਟ ਹਿੱਸਾ ਹੈ, ਅਤੇ ਇਹ ਕੰਮ ਵੀ ਕਮਰਸ਼ੀਅਲ ਬੈਂਕ ਕਰਦੇ ਨੇ। ਇਸ ਤੋਂ ਇਲਾਵਾ ਜਨਰੇਟ ਮੈਕਸੀਮਮ ਇੰਪਲਾਇਮੈਂਟ। ਜਦੋਂ ਦੇਸ਼ ਦੇ ਵਿੱਚ ਕੈਪੀਟਲ ਫੋਰਮੇਸ਼ਨ ਹੋਏਗੀ, ਪੂੰਜੀ ਨਿਰਮਾਣ ਹੋਏਗਾ, ਭਾਵ ਦੇਸ਼ ਦੇ ਵਿੱਚ ਆਰਥਿਕ ਗਤੀਵਿਧੀਆਂ ਵੱਧ ਰਹੀਆਂ ਨੇ, ਤਾਂ ਉਹਦੇ ਨਾਲ ਦੇਸ਼ ਦੇ ਵਿੱਚ ਹਮੇਸ਼ਾ ਰੁਜ਼ਗਾਰ ਦੇ ਸਾਧਨ ਵੱਧਦੇ ਨੇ।
ਇਸ ਤੋਂ ਇਲਾਵਾ ਡਿਵੈਲਪਮੈਂਟ ਆਫ ਪ੍ਰਾਇੋਰਟੀ ਸੈਕਟਰ ਦੇਸ਼ ਦੇ ਵਿੱਚ ਕਿਸ ਟਾਈਪ ਦੀ ਇੰਡਸਟਰੀ ਨੂੰ ਡਿਵੈਲਪ ਕਰਨਾ ਹੈ, ਉਹ ਪ੍ਰਾਇੋਰਟੀ ਸੈਕਟਰ ਕਿਹੜਾ ਹੈ ਜਿਸ ਨੂੰ ਡਿਵੈਲਪ ਕਰਨਾ ਚਾਹੁੰਦੀ ਹੈ ਗਵਰਨਮੈਂਟ, ਉਸ ਸੈਕਟਰ ਨੂੰ ਡਿਵੈਲਪ ਕਰਨ ਦੇ ਵਿੱਚ ਵੀ ਜਿਹੜੇ ਬੈਂਕ ਨੇ ਉਹ ਬੜਾ ਇੰਪੋਰਟੈਂਟ ਰੋਲ ਕਰਦੇ ਨੇ, ਕਿਉਂਕਿ ਉਸ ਸੈਕਟਰ ਨਾਲ ਸੰਬੰਧਿਤ ਜਿੰਨੀ ਵੀ ਐਕਟੀਵਿਟੀਜ਼ ਨੇ ਉਹਨਾਂ ਨਾਲ ਸੰਬੰਧਿਤ ਉਹ ਲੋਨ ਜਲਦੀ ਪ੍ਰੋਵਾਈਡ ਕਰ ਦਿੰਦੇ ਨੇ। ਨੈਚੁਰਲੀ ਉਹ ਸੈਕਟਰ ਜ਼ਿਆਦਾ ਬੂਮ ਕਰਦਾ ਕਿਸੇ ਵੀ ਦੇਸ਼ ਦੇ ਵਿੱਚ। ਮੰਨ ਲਓ ਗਵਰਨਮੈਂਟ ਚਾਹੁੰਦੀ ਹੈ ਕਿ ਦੇਸ਼ ਟੂ ਵੀਲਰ ਇੰਡਸਟਰੀ ਵਧੇ, ਤਾਂ ਦੇਸ਼ ਦੇ ਵਿੱਚ ਜਿੰਨੇ ਵੀ ਟੂ ਵੀਲਰ ਇੰਡਸਟਰੀ ਨੇ, ਹੋਂਡਾ ਦੂਸਰੀਆਂ ਸਾਰੀਆਂ ਨੇ, ਮੰਨ ਲਓ ਬਜਾਜ ਵਾਲੇ ਨੇ, ਸਾਰਿਆਂ ਨੂੰ ਗਵਰਨਮੈਂਟ ਮੈਕਸੀਮਮ ਜਲਦੀ ਸ਼ਰਤਾਂ ਦੇ ਈਜ਼ੀ ਸ਼ਰਤਾਂ ਦੇ ਉੱਤੇ ਲੋਨ ਪ੍ਰੋਵਾਈਡ ਕਰ ਦਿੰਦੀ ਹੈ, ਉਹ ਇੰਡਸਟਰੀ ਬੂਸਟ ਹੁੰਦੀ ਹੈ, ਟੈਕਸ ਦੇ ਵਿੱਚ ਛੋਟ ਦੇ ਦਿੰਦੀ ਹੈ। ਲੇਕਿਨ ਲੋਨ ਪ੍ਰੋਵਾਈਡ ਦਾ ਕਰਨ ਦਾ ਕੰਮ ਜਿਹੜੇ ਕਮਰਸ਼ੀਅਲ ਬੈਂਕਾਂ ਦੇ ਥਰੂ ਹੀ ਹੁੰਦਾ ਹੈ। ਇਸ ਢੰਗ ਦੇ ਨਾਲ ਜਿਹੜਾ ਪ੍ਰਾਇੋਰਟੀ ਸੈਕਟਰ ਹੈ ਜਿਸਨੂੰ ਗਵਰਨਮੈਂਟ ਅੱਗੇ ਵਧਾਉਣਾ ਚਾਹੁੰਦੀ ਹੈ, ਉਹਦੀ ਡਿਵੈਲਪਮੈਂਟ ਦੇ ਵਿੱਚ ਵੀ ਕਮਰਸ਼ੀਅਲ ਬੈਂਕਾਂ ਦਾ ਰੋਲ ਹੈ। ਇਸ ਤੋਂ ਇਲਾਵਾ ਬੈਲੈਂਸਡ ਇਕਨੋਮਿਕ ਡਿਵੈਲਪਮੈਂਟ, ਸਾਰੇ ਰੀਜਨ ਵਾਈਜ਼ ਇੱਕੋ ਜਿਹੀ ਡਿਵੈਲਪਮੈਂਟ ਹੋ ਸਕੇ ਤਾਂ ਉਹਦਾ ਇਲਾਜ ਕੀ ਕਿ ਹਰ ਜਗ੍ਹਾ ਦੇ ਉੱਤੇ ਕ੍ਰੈਡਿਟ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਣ, ਹਰ ਜਗ੍ਹਾ ਦੇ ਲੋਨ ਪ੍ਰੋਵਾਈਡ ਕੀਤੇ ਜਾਣ ਇੱਕ ਬੈਲੈਂਸਡ ਵੇ ਦੇ ਵਿੱਚ, ਕਿਸੇ ਇੱਕ ਸਟੇਟ ਇੱਕ ਏਰੀਏ ਨੂੰ ਲੋਨ ਨਾ ਪ੍ਰੋਵਾਈਡ ਕਰਕੇ ਸਾਰੇ ਇਕੁਅਲੀ ਡਿਸਟ੍ਰੀਬਿਊਸ਼ਨ ਕਰ ਦਿੱਤੀ ਜਾਵੇ ਤਾਂ ਇੱਕ ਬੈਲੈਂਸਡ ਡਿਵੈਲਪਮੈਂਟ ਹੋਏਗੀ, ਇਕਨੋਮਿਕ ਡਿਵੈਲਪਮੈਂਟ, ਸਾਰੀ ਜਗ੍ਹਾ ਦੇ ਉੱਤੇ ਜਿਹੜੀ ਇਕਨੋਮਿਕ ਯੂਨਿਟਸ ਨੇ ਉਹ ਡਿਵੈਲਪ ਹੋਣੀਆਂ। ਇਸ ਤੋਂ ਇਲਾਵਾ ਹੈ ਡਿਵੈਲਪਮੈਂਟ ਆਫ ਟ੍ਰੇਡ ਐਂਡ ਇੰਡਸਟਰੀ, ਦੇਸ਼ ਦੇ ਵਿੱਚ ਵਪਾਰ ਦੀ ਉੱਨਤੀ ਦੇ ਲਈ, ਦੇਸ਼ ਦੇ ਵਿੱਚ ਇੰਡਸਟਰੀ ਦੀ ਉੱਨਤੀ ਦੇ ਲਈ। ਨੈਚੁਰਲੀ ਜਦੋਂ ਮੈਂ ਪਹਿਲੀਆਂ ਗੱਲਾਂ ਦੱਸੀਆਂ ਨੇ ਉਹ ਸਾਰੀਆਂ ਹੋਣਗੀਆਂ, ਤਾਂ ਇਹਨਾਂ ਦੀ ਉੱਨਤੀ ਵੀ ਕਮਰਸ਼ੀਅਲ ਬੈਂਕਾਂ ਦਾ ਬੜਾ ਮਹੱਤਵਪੂਰਨ ਰੋਲ ਹੁੰਦਾ ਇਹਨਾਂ ਦੀ ਡਿਵੈਲਪਮੈਂਟ ਦੇ ਵਿੱਚ, ਤਾਂ ਦੇਸ਼ ਦੇ ਵਿੱਚ ਜਿਹੜਾ ਟ੍ਰੇਡ ਅਤੇ ਇੰਡਸਟਰੀ ਦੀ ਡਿਵੈਲਪਮੈਂਟ ਦੇ ਵਿੱਚ ਵੀ ਬੜਾ ਇੰਪੋਰਟੈਂਟ ਰੋਲ ਹੈ ਕਮਰਸ਼ੀਅਲ ਬੈਂਕਾਂ ਦਾ। ਸਮਝ ਲੱਗਿਆ? ਸੋ ਸਟੂਡੈਂਟਸ, ਇਹ ਸੀ ਬੜਾ ਇੰਪੋਰਟੈਂਟ ਕਨਸੈਪਟ। ਅਸੀਂ ਗੱਲ ਕੀਤੀ ਕਮਰਸ਼ੀਅਲ ਬੈਂਕ ਕੀ ਨੇ, ਕਮਰਸ਼ੀਅਲ ਬੈਂਕਾਂ ਦੇ ਫੰਕਸ਼ਨਸ ਦੀ ਗੱਲ ਕੀਤੀ। ਜੋ ਵੀ ਹਿੱਸਾ ਤੁਹਾਨੂੰ ਕਲੀਅਰ ਨਹੀਂ, ਨੀਚੇ ਕਮੈਂਟ ਬਾਕਸ ਜਾ ਕੇ ਕਮੈਂਟ ਦਿਓ, ਆਈ ਵਿਲ ਟਰਾਈ ਟੂ ਆਨਸਰ ਦੇਅਰ। ਆਲਰੇਡੀ ਇਸ ਚੈਨਲ ਦੇ ਉੱਤੇ ਇਕਨੋਮਿਕਸ ਜਾਂ ਕਮਰਸ ਸਬਜੈਕਟਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨੇ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ, ਆਉਣ ਵਾਲੀ ਵੀਡੀਓਜ਼ ਦਾ ਇੰਤਜ਼ਾਰ ਕਰ ਸਕਦੇ ਹੋ। ਟਿਲ ਦੈਨ, ਥੈਂਕ ਯੂ ਵੈਰੀ ਮੱਚ।